जस टीवी देख रहे हो तुसी, मैं केपी सिंह टू द पॉइंट में तुहाडा स्वागत करता। भारतीय गृह मंत्रालय ने एक सूची जारी की है जिंदे विच 9 दहशतगर्द ऐलाने गए हैं। ये सूची ये मेरे हाथ में है, इस विच जिन्हां दे नाम हैगे ग्राफिकली तुसी उन्हां दी इनफॉर्मेशन है अपनी टीवी स्क्रीन पर देख भी सकोगे। इन्हां नूं दहशतगर्द ऐलानन ते कोई सियासत स्वागत कर रही है, कोई सियासत खुश नज़र आ रही है, कोई सियासत चुप बैठी है, तो कोई सियासत है जिहड़ी वह विरोध जता रही है। इस सारी सियासत को समझ जरूरत है की है, पर इस सूची का मतलब की हैगा? 9 दहशतगर्दों का ऐलान करके की सुनेहा देने की कोशिश की गई है? रेफरेंडम रोकने की कोशिश की गई है जां कोई होर आधार है इस रणनीति का? सारे सवाल होने की जरूरत। 9 दहशतगर्दों वाला ऐलान क्यों मचिया सियासी घमसान? वड़ा सवाल इको पूछा जाएगा इस डिबेट में, वड़ा सवाल यह पूछा कि 9 दहशतगर्द ऐलान वाली केंद्रीय गृह मंत्रालय की सूची से सियासत क्यों? इस सवाल पर बहस करा कि पैनल साडा मौजूद है, उन्होंने तुहाडा तारुफ करा रहा राजकुमार फेरका, विधायक ने कांग्रेस के, तो कैबिनेट रैंक इन्हों प्राप्त है, चेयरमैन ने पंजाब स्टेट वेयर हाउसिंग कारपोरेशन के, तो अक्सर इन्ह मुद्दों पर बड़ा बेवाकी ना बोलते हैं, तो उस धरती पर बैठे है जितों इन मुद्दों की आवाज़ है जी ज़्यादा गूंजती है। राजकुमार वेरका साहब, तुहाडा बहुत स्वागत है सर। बहुत धन्यवाद। अवनी जोशी भारतीय जनता पार्टी के लीडर ने, तो सबका सूबा सकत्र ने भारतीय जनता पार्टी के पंजाब इकाई के, सबका सहायक मीडिया सलाहकार ने, तो जड़िया सलाह देंदे रहे हैं, जो CPS रैंक के बराबर इन्हों रख्या गया सीगा वो तो लैके हुण तिकर इन्हां मुद्दों पर बहुत बोलते आए हैं, तो अज बड़े चिरां बाद डिबेट च आए हैं, तो इस मुद्दे पर लगता डिबेट में आना इन्होंने शुरू कर दिता है। मनीष जोशी सर, तुहाडा बहुत स्वागत है सर। धन्यवाद केपी जी। प्रोफेसर MP सिंह, ये किसी जान पछाण के मुहताज नहीं है, जनरल सकत्र ने श्रोमणी अकाली दल अमृतसर के, तो खालिस्तान के मुद्दे पर जो गलबात होंगी है, जो रेफरेंडम का जिक्र होंगे तो इन्हों की पार्टी का जिक्र होंगे, पर प्रोफेसर MP सिंह उन्हां बुलारियां विच्चों है, उन्हां लीडरां विच्चों है जिहड़े बहुत ही सुहिरदता नाल गलबात करन लई जाने जाते हैं, तो बहुत ही अनुशासित गलबात करन लई जाने जाते हैं, इस करके इन्हां नूं सद्दिया। प्रोफेसर MP सिंह सर, तुहाडा बहुत स्वागत है। सब तो पहला सवाल राजकुमार वेरका तुहानूं करना चाहूँगा। राजकुमार वेरका, केंद्र सरकार ने फैसला किया जिहड़े 9 दहशतगर्द ऐलाने हैं, पहला टेक पंजाब कांग्रेस का, कैप्टन सरकार का, पंजाब सरकार का की? देखो, मैं महसूस करता है कि क्योंकि केंद्र की सरकार को मिनिस्ट्री ऑफ होम दे कोल कोई इनपुट होएगा, और उस गल का कारण है कि उन्होंने इन्हों दहशतगर्द ऐलाने। दूसरी गल मैं ये कहना चाहना है कि जितों तक सवाल इस गल का है मिस्टर पन्नू का, और क्योंकि सब तो इतराजयोग मैं बहुते सारे नहीं जानता, लेकिन मिस्टर पन्नू के बारे मैं एक गल जरूर कहना चाहना कि जिस वक्त चाइना के बार्डर के उपर साडे नौजवान शहादत दे के वापस आ रहे थे, और गुरुआ के चार लाल ये पंजाब की धरती के उपर ये जिस वक्त आए उन्होंने पार्थिव शरीर पहुंचे, उदे नाल नाल मिस्टर पन्नू का बयान आया कि चाइना ने जो किया बहुत चंगा किया, और असी चाइना के स्टैंड दे नाल हां, चाइना की कार्रवाई की असी सलाघा करते हैं। और मैनू हैरानगी इस गल की है कि अगर तुसी देश नू अपना देश नहीं समझ रहे, तुसी देश दे सेंटीमेंट दे नाल नहीं खड़े हो रहे, ते भाई तुसी नाल किदे हो? लेकिन मैं तुहानू एक गल कहां कि कहिंदे कि जे तू फुल नहीं किसे लई बन सकदा, ते चुबल नहीं भी किसे दे कार ना बन, अगर तू देश ले काम नहीं आ सकदा ते फिर मर जा, कौमी गरदार ना बन। एक कौम दा गरदार नहीं इंसान नू पुआना चाहिए। राजकुमार वेरका साहब, मैं तो गल पूरी होगा, वेरका साहब तुम्हें चाइना जिक्र किया, मेरे को पई है चिट्ठी भी, वह भी पिया है मेरे को, तो लगता है कि चाइना वाले मामले दे कारण ये कार्रवाई की गई है,
पर कैप्टन अमरिंदर सिंह का बयान 29 जून का वो भी मेरे को पिया उनके विच उह कहिंदे आ कि पन्नू हुण सीधे टैररिज्म विच पिया होया अमरीका च पन्नू नूं कोई सपोर्ट नहीं इहदा मतलब यह है कि पंजाब सरकार ते केंद्र सरकार दे विचाले कोई राबता हुंदा पिया सी जिस करके 29 जून नूं कैप्टन अमरिंदर सिंह बयान दिंदे आ राजकुमार वीरका देखो जितों तक एजेंसियां दी इनपुट आपस हुंदी आ एक दूसरे दे नाल सलाह मशवरा हुंदा रहिंदा है एक दूसरे नाल गलबात हुंदी रहिंदी है क्योंकि पोलिटिकल प्लेटफॉर्म ते नहीं हुंदी इह तां सरकारी पद्धर दे उप्पर एजेंसीज आपो दे विच इदां दी जे कोई खबर हैगी आ जां उहनां दे कोल कोई इदां दा प्रूफ है वह आपो दे विच गल करदे मैं एक गल के पी होर कहना चाहना मैं अज अकाल तख्त साहब दे जथेदार साहब दा भी बयान सुनिया मैं अज श्रोमणी कमेटी दे प्रधान साहब दा भी बयान सुनिया मैं अज साडे टकसाल दे साथियों दा भी मैं बयान सुनिया मैं उन्होंने एक गल कही है कि केंद्र दी सरकार ने ये जिहड़ा सिक्खां नूं दहशतगर्द एलानिया असीं इहदी निखेधी करदे आ और दूसरे शब्दां दे विच उन्हां ने कहा कि यह जिहड़ी कारवाई होई है असीं इन्हां नूं डिफेंड करन वास्ते श्रोमणी कमेटी दे प्रधान साहब नूं यह गल वास्ते नियुक्त कीता भई जाके पता करो ते उन्हां दी पैरवाई करो उन्हां नूं नजायज़ कीता गया राजकुमार वीरका साहब थोड़ा मैनू क्लीयर कर दो ये बयान इस कंटैक्स में दिता गया जथेदार साहब वालों ये बयान उन्होंने अज का तो है नहीं गा जो जिक्र कर रहे हो जो उन्होंने श्रोमणी कमेटी को हदायत दी है वो एक पुराना बयान है सर एक दो दिन पहले का इसे कंटैक्स में दिता गया मेरी उन्होंने कहा कि मैं श्रोमणी कमेटी को कहा अकाल तख्त साहब के जथेदार साहब ने कहा कि ये जड़े साडे नजायज सिखां दे उपर परचा दर्ज होया ओ उसदी पैरवाई कर ये गल अज दी दूसरी गल मैं कहना चाहना आ रहे एमपी सिंह जी आ रहे दूसरी इहदे विच मैं गल क्लीयर करना चाहना भई अगर ओ केंद्र दी सरकार ने पर ये जड़े साडे सिख भरा ने इन्हां दा जे कसूर नहीं इन्हां दा अगर कोई दोष नहीं इन्हां उपर झूठा परचा दर्ज कीता गया ਬਈ ਕੇਂਦਰ ਦੇ ਵਿੱਚ ਤੁਹਾਡੇ ਦੋ ਵਜ਼ੀਰ ਬੈਠੇ ਆ ਨਾ ਹਰਦੀਪ ਪੁਰੀ ਸਾਹਿਬ ਬੈਠੇ ਆ ਔਰ ਭੈਣ ਹਰਸਿਮਰਨ ਕੌਰ ਬਾਦਲ ਵੀ ਬੈਠੇ ਆ ਜਿਹੜੇ ਆਪਣੇ ਆਪ ਨੂੰ ਸਿੱਖ ਕੌਮ ਦੇ ਲੰਬੜਦਾਰ ਕਹਿੰਦੇ ਕਿ ਭਾਈ ਉਹ ਜਾ ਕੇ ਇਹਨਾਂ ਨੂੰ ਨਾਲ ਖੜ ਕੇ ਉਹਦਾ ਉਹਦੀ ਉਹਦੀ ਖਬਰ ਲੈ ਕੇ ਜਿਹਦੇ ਨੂੰ ਪਤਾ ਕਰਦੇ ਹਨ ਲੇਕਿਨ ਮੈਂ ਇੱਕ ਗੱਲ ਕਹਾਂ ਕਿ ਬਈ ਕਿਸੇ ਨਾਲ ਨਜਾਇਜ਼ ਹੋਵੇ ਇਸ ਗੱਲ ਦੇ ਕੋਈ ਵੀ ਹੱਕ 'ਚ ਨਹੀਂ ਹੋ ਸਕਦਾ ਲੇਕਿਨ ਦੇਸ਼ ਦੀ ਏਕਤਾ ਖੜਤਾ ਦੇ ਖਿਲਾਫ ਕੋਈ ਸਾਜ਼ਿਸ਼ ਕਰੇ ਇਹ ਬਰਦਾਸ਼ਤ ਵੀ ਨਹੀਂ ਹੋ ਸਕਦਾ ਠੀਕ ਹੈ ਵੀਰਕਾ ਸਾਹਿਬ ਵਾਪਸ ਆਊਂਗਾ ਸਰ ਵਾਪਸ ਆਊਂਗਾ ਐਮਪੀ ਸਿੰਘ ਜੀ ਆ ਰਹੇ ਇੱਕ ਛੋਟਾ ਬ੍ਰੇਕ ਲੈ ਲਈਏ ਬ੍ਰੇਕ ਤੋਂ ਵਾਪਸ ਆਵਾਂਗੇ ਵਾਪਸ ਆ ਕੇ ਹੋਰ ਵੀ ਸਵਾਲ ਹੋਣਗੇ ਨੌ ਦਹਿਸ਼ਤਗਰਦ ਐਲਾਨਣ ਵਾਲੀ ਕੇਂਦਰੀ ਗ੍ਰਹਿ ਮੰਤਰਾਲੇ ਦੀ ਸੂਚੀ 'ਤੇ ਸਿਆਸਤ ਕਿਉਂ ਹੋ ਰਹੀ ਹੈ ਸਿਆਸਤ ਕੋਈ ਆਪਦਾ ਨਫਾ ਨੁਕਸਾਨ ਤਾਂ ਨਹੀਂ ਵਿੱਚ ਪਾ ਰਹੀ ਪਰ ਜਿਹੜਾ ਮਿਸਟਰ ਪੰਨੂ ਨੇ ਜਵਾਬ ਦਿੱਤਾ ਹੈਗਾ ਚੈਲੇਂਜ ਕੀਤਾ ਹੈਗਾ ਉਸ ਨੂੰ ਵੀ ਘੋਖਣਾ ਵਾਚਣਾ ਲਾਜ਼ਮੀ ਹੈਗਾ ਉਸ ਬਿਆਨ ਦੀ ਵੀ ਚਰਚਾ ਹੋਵੇਗੀ ਕੀ ਜਵਾਬ ਦਿੱਤਾ ਗਿਆ ਬ੍ਰੇਕ ਤੋਂ ਵਾਪਸ ਆ ਰਹੇ ਨੌ ਦਹਿਸ਼ਤਗਰਦ ਐਲਾਨਣ ਵਾਲੀ ਕੇਂਦਰੀ ਗ੍ਰਹਿ ਮੰਤਰਾਲੇ ਸੂਚੀ 'ਤੇ ਸਿਆਸਤ ਕਿਉਂ ਤੱਪੀ ਹੋਈ ਹੈ ਪ੍ਰੋਫੈਸਰ ਐਮ ਪੀ ਸਿੰਘ ਮਿਸਟਰ ਪੰਨੂ ਦਾ ਜ਼ਿਕਰ ਵਾਰ ਵਾਰ ਹੋ ਰਿਹਾ ਨੌ ਜਣੇ ਦੀ ਸੂਚੀ ਹੈ ਮਿਸਟਰ ਪੰਨੂ ਦਾ ਹੀ ਜ਼ਿਕਰ ਕਿਉਂ ਗੱਲ ਇਹ ਹੈ ਕਿ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਆਪਾਂ ਦੇਖਿਆ ਹੈ ਉਹਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਜਿਹੜਾ ਰੈਫਰੈਂਡਮ ਵਾਲਾ ਉਦਮ ਹੈ ਉਹਦੇ ਤੇ ਹੀ ਇੰਡੀਅਨ ਗਵਰਨਮੈਂਟ ਜਿਹੜੀ ਹੈ ਉਹ ਵਾਰ ਵਾਰ ਰਿਐਕਟ ਕਰਦੀ ਹੈ ਹਾਲਾਂਕਿ ਮੈਂ ਸਵੇਰੇ ਉਹ ਨਾਮ ਪੜ੍ਹੇ ਸੀ ਜਿਨ੍ਹਾਂ ਦੀ ਸੂਚੀ ਦੇ ਵਿੱਚ ਪੰਨੂ ਸਾਹਿਬ ਦੇ ਨਾਲ ਜਿਹੜੇ ਨਾਮ ਨੇ ਉਹ ਮੈਨੂੰ ਇਸ ਗੱਲ ਦੀ ਬੜੀ ਹੈਰਾਨਗੀ ਹੋਈ ਹੈ ਕਿ ਸਰਦਾਰ ਵਧਾਵਾ ਸਿੰਘ ਜਥੇਦਾਰ ਵਧਾਵਾ ਸਿੰਘ ਬੱਬਰ ਖਾਲਸਾ ਦੇ ਹੈੱਡ ਨੇ ਉਹਦਾ ਨਾਮ ਵੀ ਸੂਚੀ ਦੇ ਵਿੱਚ ਹੈਗਾ ਤੇ ਦੂਜਾ ਨਾਮ ਇੱਕ ਲਖਵੀਰ ਸਿੰਘ ਰੋਡਿਆਂ ਦਾ ਬਾਕੀਆਂ ਨੂੰ ਮੈਂ ਬਹੁਤਾ ਨਹੀਂ ਜਾਣਦਾ ਤੇ ਪੰਨੂ ਸਾਹਿਬ ਦਾ ਹੈ ਜਿਹੜੇ ਰੋਡੇ ਸਾਹਿਬ ਨੇ ਉਹਨਾਂ ਦੇ ਚਾਚਾ ਜੀ ਜਸਬੀਰ ਸਿੰਘ ਰੋਡੇ ਤਾਂ ਰੋਜ਼ ਨਾਗਪੁਰ 'ਚ ਮੀਟਿੰਗਾਂ ਕਰਦੇ ਨੇ ਤੇ ਉਹਨਾਂ ਵੱਲੋਂ ਹੀ ਇੱਕ ਫੈਡਰੇਸ਼ਨ ਬਣਾਈ ਗਈ ਸੀ 84 ਤੋਂ ਬਾਅਦ ਇੰਗਲੈਂਡ ਦੇ ਵਿੱਚ ਲਖਵੀਰ ਸਿੰਘ ਰੋਡੇ ਤਾਂ ਬਾਅਦ 'ਚ ਬਣਿਆ ਪਹਿਲਾਂ ਜਸਬੀਰ ਸਿੰਘ ਰੋਡੇ ਉਹਦਾ ਪ੍ਰਧਾਨ ਸੀ ਤੇ ਅੱਜ 36 ਸਾਲ ਬਾਅਦ ਕਿਵੇਂ ਚੇਤੇ ਆ ਗਿਆ ਇੰਡੀਅਨ ਗੌਰਮੈਂਟ ਨੂੰ ਵੀ ਲਖਵੀਰ ਸਿੰਘ ਰੋਡੇ
ਜਿਹੜਾ ਉਹ ਟੈਰਰਿਸਟ ਹੈ ਜਾਂ ਵਧਾਵਾ ਸਿੰਘ ਟੈਰਰਿਸਟ ਹੈ ਕਿ 36 ਸਾਲ ਪਹਿਲਾਂ ਜੋ ਕੁਝ ਇਹਨਾਂ ਕੋਲ ਡਾਟਾ ਸੀਗਾ ਉਸ ਤੋਂ ਨਹੀਂ ਪਤਾ ਲੱਗਿਆ ਵੀ ਇਹ ਇਹ ਜਿਹੜੇ ਲੋਕ ਨੇ ਇਹ ਟੈਰਰਿਸਟ ਨੇ ਪਰ ਕਿਉਂਕਿ ਅੱਜ ਕੱਲ੍ਹ ਜਿਹੜਾ ਮੁੱਦਾ ਚੱਲ ਰਿਹਾ ਹੈ ਇੰਟਰਨੈਸ਼ਨਲ ਸਫੀਰ ਦੇ ਵਿੱਚ ਖਾਸ ਕਰ ਇੰਡੀਆ ਦੇ ਜਦੋਂ ਅਸੀਂ ਰਿਐਕਸ਼ਨ ਪੜ੍ਹਦੇ ਹਾਂ ਸੁਣਦੇ ਹਾਂ ਤਾਂ ਉਹ ਗੁਰਪਤਵੰਤ ਸਿੰਘ ਪੰਨੂ ਕਰਕੇ ਚੱਲ ਰਿਹਾ ਪਰ ਜਿਹੜਾ ਇਹ ਸਵਾਲ ਹੈ ਮੇਰੇ ਤੇ ਕਿ ਜਿਹੜੀ ਅੱਜ ਦੀ ਖਬਰ ਹੈ ਉਸ ਖਬਰ ਦੇ ਵਿੱਚ ਮੇਰਾ ਕੀ ਵਿਚਾਰ ਹੈ ਜਾਂ ਮੇਰੀ ਪਾਰਟੀ ਦਾ ਕੀ ਵਿਚਾਰ ਹੈ ਉਹਦੇ ਬਾਰੇ ਮੈਂ ਸਪਸ਼ਟ ਕਹਿਣਾ ਕਿ ਗੁਰਪਤਵੰਤ ਸਿੰਘ ਪੰਨੂ ਦੇ ਨਾਲ ਸਾਡੇ ਥੋੜੇ ਜਿਹੇ ਰੈਫਰੈਂਡਮ ਦੇ ਉੱਤੇ ਡਿਫਰੈਂਸਿਸ ਹੈਗੇ ਨੇ ਕਿ ਜਿਸ ਤਰ੍ਹਾਂ ਨਾਲ ਉਹ ਰੈਫਰੈਂਡਮ ਕਰਾਉਣਾ ਚਾਹੁੰਦੇ ਨੇ ਵੈਸੇ ਤਾਂ ਉਹਨਾਂ ਦੀ ਆਜ਼ਾਦੀ ਹੈ ਕਿ ਉਹ ਜਿਵੇਂ ਮਰਜ਼ੀ ਕਰਵਾਉਣ ਪਰ ਸਾਡਾ ਜਿਹੜਾ ਇਹਦੇ ਤੇ ਡਿਫਰੈਂਸ ਸਿਰਫ ਟੈਕਨੀਕਲ ਹੈ ਕਿ ਰੈਫਰੈਂਡਮ ਕੋਈ ਆਜ਼ਾਦ ਦੇਸ਼ ਜਾਂ ਕੋਈ ਐਸਾ ਦੇਸ਼ ਜਿਹੜਾ UNO ਦਾ ਮੈਂਬਰ ਹੈ ਉਹ ਕਰਵਾ ਸਕਦਾ ਹੈ ਫੋਰ ਐਗਜ਼ਾਮਪਲ ਸਕਾਟਲੈਂਡ ਦੇ ਵਿੱਚ ਜਿਹੜਾ ਰੈਫਰੈਂਡਮ ਹੋਇਆ ਉਹ ਇੰਗਲੈਂਡ ਦੀ ਗੌਰਮੈਂਟ ਨੇ ਕਰਾਇਆ ਇਹ ਸਾਡਾ ਟੈਕਨੀਕਲ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਇਹ ਤੁਹਾਡਾ ਪਹਿਲਾਂ ਵੀ ਤੁਹਾਡਾ ਵਖਰੇਵਾ ਸੀਗਾ MP ਸਿੰਘ ਜੀ ਤੁਹਾਡਾ ਵਖਰੇਵਾ ਸੀਗਾ ਉਹ ਸਾਰਿਆਂ ਨੇ ਪੜਿਆ ਸਰ ਉਹ ਸਾਰਿਆਂ ਨੇ ਪੜਿਆ MP ਸਿੰਘ ਜੀ ਸਰ ਉਹ ਸਾਰਿਆਂ ਨੇ ਪੜਿਆ ਤੁਸੀਂ ਉਹ ਨੁਕਤੇ ਲਿਖ ਕੇ ਵੀ ਭੇਜੇ ਸੀਗੇ ਵੀ ਇਹਨਾਂ ਦਾ ਜਵਾਬ ਦੇ ਦੇਵੇ ਪੰਨੂ ਤੁਸੀਂ ਕਿਹਾ ਸੀ MP ਸਿੰਘ ਜੀ MP ਸਿੰਘ ਜੀ ਆਪਣਾ ਆਪਣਾ ਮੁੱਦਾ ਉਹ ਨਹੀਂ ਹੈਗਾ ਗਾ ਮੈਂ ਉਸ ਮੁੱਦੇ ਤੇ ਕਲੈਰਿਟੀ ਤੁਹਾਡੇ ਤੋਂ ਲੈ ਲੂੰਗਾ ਮੇਰਾ ਸਵਾਲ ਤਾਂ ਹੈਗਾ ਤੁਸੀਂ ਇਹ ਕਾਰਵਾਈ ਤੇ ਕਾਰਵਾਈ ਦੀ ਨਿਖੇਧੀ ਕਰਦੇ ਹੋ ਜਿਹੜੀ ਕਾਰਵਾਈ ਕੀਤੀ ਗਈ ਹੈ ਜਾਂ ਇਹਦੀ ਹਮਾਇਤ ਕਰਦੇ ਹੋ ਮੈਂ ਕੇਵਲ ਨਿਖੇਧੀ ਨਹੀਂ ਕਰਦਾ ਬਲਕਿ ਇਹਦਾ ਵਿਰੋਧੀ ਹਾਂ ਜਿਹੜੀ ਕਾਰਵਾਈ ਕੀਤੀ ਗਈ ਹੈ ਗੁਰਪਤਵੰਤ ਪੰਨੂ ਤੇ ਬਾਕੀਆਂ ਤੇ ਬਾਕੀਆਂ ਬਾਰੇ ਮੈਂ ਬਹੁਤਾ ਜਾਣਦਾ ਨਹੀਂ ਪੰਨੂ ਕੇਵਲ ਡਿਮਾਂਡ ਕਰ ਰਿਹਾ ਖਾਲਿਸਤਾਨ ਦੀ ਵੋਟਾਂ ਰਾਹੀਂ ਜੇ ਵੋਟਾਂ ਰਾਹੀਂ ਡਿਮਾਂਡ ਕਰਨਾ ਅੱਤਵਾਦ ਹੈ ਤਾਂ ਫਿਰ ਕਿਹੜਾ ਐਸਾ ਤਰੀਕਾ ਹੈ ਜਿਹਨੂੰ ਤੁਸੀਂ ਲੋਕਤੰਤਰੀ ਜਾਂ UNO ਦੇ ਚੈਪਟਰ ਨੰਬਰ 1 ਦਾ ਹਿੱਸੇ ਵਿੱਚ ਪਾਉਂਗੇ ਇਹ ਮੈਨੂੰ ਇੰਡੀਅਨ ਗਵਰਨਮੈਂਟ ਦੱਸ ਦੇਵੇ ਮੇਰੇ ਹਿਸਾਬ ਨਾਲ ਇਹ ਇਲੀਗਲ ਹੈ ਇਹ ਮਤਲਬ ਕਿ ਦੁਨੀਆ ਦੇ ਜਿਹੜੇ ਵੀ ਰੈਫਰੈਂਡਮ ਦੇ ਕਾਨੂੰਨ ਨੇ ਲੋਕਤੰਤਰੀ ਡੈਮੋਕ੍ਰੈਟਿਕ ਇੱਕ ਡੈਮੋਕ੍ਰੈਟਿਕ ਦੇਸ਼ ਦਾ ਇਸ ਤਰ੍ਹਾਂ ਕਰਨਾ ਡੈਮੋਕ੍ਰੈਟਿਕ ਦੀ ਫਾਂਸੀ ਹੋਈ ਹੈ ਉਹਨੂੰ ਇਹਦਾ ਕੋਈ ਫਰਕ ਨਹੀਂ ਪੈਣਾ ਠੀਕ ਹੈ ਮਨੀ ਜੋਸ਼ੀ ਤੁਹਾਡਾ ਬੇਸ ਕੀ ਹੈ ਸਰ ਇਹ ਸਾਰੀ ਕਾਰਵਾਈ ਕਰਨ ਦਾ ਬੇਸ ਕੀ ਹੈ ਮੇਰੇ ਕੋਲ ਤੁਹਾਡੀ ਆ ਸਾਰੀ ਪ੍ਰੈਸ ਇਨਫੋਰਮੇਸ਼ਨ ਬਿਊਰੋ ਦੀ ਸਾਰੀ ਪਈ ਹੈ ਚਿੱਠੀ ਆਹ ਜਿਹੜੀ ਪ੍ਰੈਸ ਰਿਲੀਜ਼ ਹੋ ਮੇਰੇ ਕੋਲ ਪਈ ਹੈ ਬੇਸ ਕੀ ਹੈ ਸਰ ਜਿਹੜਾ ਸਵਾਲ ਇਹ ਕਰ ਰਹੀ ਹੈ ਕਹਿੰਦੇ ਇਲੀਗਲ ਹੈ ਅਵਨੀ ਜੋਸ਼ੀ ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ ਤੁਹਾਡੀ ਆਵਾਜ਼ ਮੇਰੇ ਤੱਕ ਨਹੀਂ ਪਹੁੰਚ ਪਾ ਰਹੀ ਅਵਨੀ ਜੋਸ਼ੀ ਚਲੋ ਮੈਂ ਵਾਪਸ ਆਊਂਗਾ ਅਵਨੀ ਜੋਸ਼ੀ ਤੁਹਾਡੀ ਆਵਾਜ਼ ਨਹੀਂ ਆ ਰਹੀ ਮੇਰੇ ਤੱਕ ਰਾਜਕੁਮਾਰ ਵੇਰਕਾ ਜੀ ਇਹ ਪ੍ਰੋਫੈਸਰ MP ਸਿੰਘ ਜਿਹੜੀ ਗੱਲ ਕਹਿ ਰਹੇ ਹੈ ਤੁਹਾਨੂੰ ਇਹਦੇ ਵਿੱਚ ਕੋਈ ਵਜ਼ਨ ਲੱਗਦਾ ਸਰ ਦੇਖੋ ਗੱਲ ਇਹ ਹੈ ਕਿ ਡੈਮੋਕ੍ਰੇਸੀ ਤਰੀਕੇ ਦੇ ਨਾਲ ਸੁਪਰੀਮ ਕੋਰਟ ਨੇ ਵੀ ਗੱਲ ਕਹੀ ਹੈ ਕਿ ਡੈਮੋਕ੍ਰੇਟਿਕ ਵੇ ਦੇ ਨਾਲ ਕਿਸੇ ਵੀ ਚੀਜ਼ ਦੀ ਮੰਗ ਕਰਨਾ ਗਲਤ ਨਹੀਂ ਹੈ ਅਸੀਂ ਉਸ ਗੱਲ ਦਾ ਮੈਂ ਕੋਈ ਕਮੈਂਟ ਨਹੀਂ ਕਰ ਰਿਹਾ ਇਹ ਜਿਹੜਾ ਅੱਤਵਾਦੀ ਐਲਾਨਿਆ ਗਿਆ ਜਿਹਨੂੰ ਟੈਰਰਿਸਟ ਐਲਾਨਿਆ ਗਿਆ ਮੈਂ ਸਿਰਫ ਉਸ ਗੱਲ ਤੇ ਕਹਿ ਰਿਹਾ ਕਿ ਕਿਉਂਕਿ ਇਹ ਗਵਰਨਮੈਂਟ ਆਫ ਇੰਡੀਆ ਨੇ ਇਸ ਗੱਲ ਦਾ ਵਾਸਤੇ ਇਨਪੁਟ ਲੈ ਕੇ ਕੀਤਾ ਹੈ ਮੈਂ ਇਹ ਗੱਲ ਕਹਿ ਰਿਹਾ ਜਿਹੜਾ ਮੈਨੂੰ ਇਤਰਾਜ਼ ਹੈ ਜਾਂ ਸਾਡੇ ਲੋਕਾਂ ਨੂੰ ਇਤਰਾਜ਼ ਹੈ ਜਾਂ ਦੇਸ਼ ਦੇ ਬਾਕੀ ਹਿੱਸੇ ਦੇ ਲੋਕਾਂ ਨੂੰ ਇਤਰਾਜ਼ ਹੈ ਉਹ ਮਿਸਟਰ ਪੰਨੂ ਤੇ ਇਸ ਗੱਲ ਦਾ ਇਤਰਾਜ਼ ਸੀ ਕਿ ਇੱਕ ਪਾਸੇ ਦੇਸ਼ ਦੇ ਸੈਂਟੀਮੈਂਟ ਸੀਗੇ ਸਾਰੇ ਪਾਸੇ ਔਰ ਇੱਕ ਪਾਸੇ ਚਾਈਨਾ ਦੀ ਪਿੱਠ ਤੇ ਖੜੇ ਹੋ ਕੇ ਔਰ ਇਹ ਗੱਲ ਕਹਿਣੀ ਕਿ ਹਿੰਦੁਸਤਾਨ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੇ ਹੈ ਅਸੀਂ ਉਹਦੀ ਹਮਾਇਤ ਕਰਦੇ ਹਾਂ ਮੈਂ ਇਸ ਗੱਲ ਦੇ ਖਿਲਾਫ ਬੇਸਿਕ ਮੈਂ ਤੁਹਾਨੂੰ ਇੱਕ ਗੱਲ ਕਹਾਂ ਕਿ ਤੁਸੀਂ ਆਪਣਾ ਆਪਣੇ ਤਰੀਕੇ ਨਾਲ ਕੀ ਮੰਗ ਰਹੇ ਹੋ ਕੀ ਕਰ ਰਹੇ ਹੋ ਤੁਹਾਡਾ ਆਪਣਾ ਹੈਗਾ ਲੇਕਿਨ ਇਹ ਗੱਲ ਕਹਿਣੀ ਕਿ ਦੇਸ਼ ਦੇ ਪ੍ਰਤੀ ਇਹ ਗੱਲ ਵਾਸਤੇ ਕਹਿਣਾ ਤੇ ਮੈਨੂੰ ਬਾਰ ਬਾਰ ਗੁਰਦਾਸ ਮਾਨ ਦੀਆਂ ਉਹ ਲਾਈਨਾਂ ਵੀ ਯਾਦ ਆਉਂਦੀਆਂ ਕਿ ਜੀ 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 ਮੈਨੂੰ ਲੱਗਦਾ ਤੁਹਾਡੀ ਆਵਾਜ਼ ਸਾਡੇ ਤੱਕ ਨਹੀਂ ਪਹੁੰਚ ਰਹੀ ਇੱਕ ਹੋਰ ਛੋਟਾ ਬ੍ਰੇਕ ਲੈ ਲੈਂਦੇ ਹਾਂ ਬ੍ਰੇਕ ਤੋਂ ਵਾਪਸ ਆ ਕੇ ਤੁਹਾਡੀ ਗੱਲਬਾਤ ਪੂਰੀ ਕਰਾਂਗੇ 9 ਦਹਿਸ਼ਤਗਰਦ ਐਲਾਨਣ ਵਾਲੀ ਕੇਂਦਰੀ ਗ੍ਰਹਿ ਮੰਤਰਾਲੇ ਸੂਚੀ ਤੇ ਸਿਆਸਤ ਕਿਉਂ ਹੋ ਰਹੀ ਹੈ ਅਵਨੀ ਜੋਸ਼ੀ ਇਹ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਸਰ ਮੈਂ ਇੱਕ ਚੀਜ਼ ਤੁਹਾਡੇ ਤੋਂ ਜ਼ਰੂਰ ਸਾਫ਼ ਕਰਵਾਉਣਾ ਚਾਹੁੰਦਾ ਜਿਹੜਾ ਸਵਾਲ ਇੱਥੇ ਉੱਠਿਆ ਇਸ ਡਿਬੇਟ ਵਿੱਚ ਸਵਾਲ ਇਹ ਉੱਠਿਆ ਕਿ ਤੁਹਾਡੀ ਕਾਰਵਾਈ 'ਤੇ ਸ਼ੱਕ ਹੈ ਪ੍ਰੋਫੈਸਰ MP ਸਿੰਘ ਨੂੰ
मेरी बेनती है कि गुरु पतवंत सिंह पन्नू जड़ा है रेफरेंडम के नाम के उपर जड़ा है पंजाब के अशांति फैलाना चाहता है, धार्मिक सद्भाव खराब करना चाहता है, और पिछले 2 साल के अंदर सिख फॉर जस्टिस और उसके कारकुनों के उपर पंजाब के अंदर लगभग 8-9 केस दर्ज हुए हैं, और उन 8-9 केसों के अंदर क्लीयर कट एविडेंस है। 2 अगस्त 2016 के अंदर तो लैके हूँ तक जोड़ा है अलग अलग परचे दर्ज हुए हैं। तफ्तीश की गई तो इन्हों तो जरा है रिफेंडम दे पोस्टर पैम्फलेट और नाल दे नाल होर समान बरामद होया सी। इस तरह ही जरा है अक्टूबर 2018 च अमृतसर के अंदर सुखराज और मलकीत सिंह नाम के दो व्यक्ति अरेस्ट हुए जिन्होंने अमृतसर शहर के अंदर रेफरेंडम के पोस्टर लाए थे। इन्हों को जो है हथियार भी बरामद हुए थे, असला भी बरामद हुआ। सिमिलरली नवंबर 2018 के अंदर जो है पटियाला के अंदर जो है बंदे अरेस्ट किए गए थे, और उधर पटियाला शबनम दीप नाम का जो मुंडा सी उसके कोलों हैंड ग्रेनेड भी मिलिया सी और उन्हें सिख फॉर जस्टिस ने सप्लाई किया सीगा, और नवंबर के अंदर दिवाली त्योहार के अंदर बम ब्लास्ट उन्हें करना सीगा। इस तरह ही मार्च 2019 के अंदर बलजीत सिंह जगदेव सिंह और जग्गा ते मनजीत सिंह ये अमृतसर च अरेस्ट हुए, इन्हां कोलों पिस्टल मिलिया पैम्फलेट मिलिया। भाव यह है कि पिछले दिनों तो लगातार गुरु पतवंत सिंह पन्नू ने बकायदा सोशल मीडिया ते जाके 4-5-6 केसां च बोलिया कि असी इन्हां दे परिवारां नूं हेल्प कर रहे हैं, इन्हां दे परिवारां नूं असी पैसा दे रहे हैं। खास करके जिहड़ा सुखराज और मनकीत सिंह अक्टूबर 2018 च अमृतसर पुलिस ने अरेस्ट किए थे कि 2-2 लाख रुपए इन्हां परिवारां नूं दे रहे हैं, और हर बार इन्हां नूं लीगल असिस्टेंस देने की गल जिहड़ा हैगा सोशल मीडिया से वायरल होकर गुरु पतवंत सिंह पन्नू कहिंदा सी। रिलेशन आप एस्टैबलिश हो गया, पंजाब पुलिस इत्थे अरेस्ट करदी सी, उत्थों लीगल एड देने की गल करदा सी, इन्हां कोलों जिहड़ा हैगा हथियार भी प्राप्त होंदे सी और रेफरेंडम ते पोस्टर भी बहुत अच्छा काम किया है। गुरु पतवंत सिंह पन्नू जड़ा है इहदा सिखी ना कोई वाह वास्ता नहीं है, ना इहदा ककारे ना वाह वास्ता है, ना सिर ते पगड़ी है ना ककारे ने, सिर्फ ते सिर्फ ये पैसे बनाने का एक कोशिश और मशीन है, और जो पंजाब के अंदर पैसे लैके पाकिस्तान तो पंजाब च अशांति फैलाने की प्रयास कर रहा है, जड़ा कि साड़ी पंजाब सरकार पंजाब पुलिस और केंद्र सरकार ने मिलके जड़ा हैगा इन्हू बिल्कुल नाकामयाब करनगे, और उसका प्रोसेस इनिशिएट हो चुके हैं। ठीक है प्रोफेसर एमपी सिंह, हुण उन्होंने गल साफ कर दी है कि कुछ कनैक्शन हैगा जिस करके पंजाब सरकार ते भारत सरकार आपस में रल के जिस तरीके सारा कुछ कर रही है। प्रोफेसर एमपी सिंह हजे भी तुहानू कोई इतराज हैगा? मैं तुहाडे प्रधान साहब की स्टेटमेंट सुन रहा सीगा, वो स्टेटमेंट दे रहे हैं कि सिखां दे मामले विच सरकार होर तरीके नाल कार्रवाई करती है। सर आपां इस पूरे मामले नूं धर्म नाल जोड़ के देखा जाना चाहिए कि नहीं चाहिए? प्रोफेसर एमपी सिंह मैं ये गल कहना भी जिहड़ा जोशी जी ने हुण 2-3 गल्लां कह के आरोप लाने की कोशिश की है, इहदी इन्वेस्टिगेशन जिहड़ी है वो किस तरीके हुई है जां सानूं उस तों सैटिस्फैक्शन हुंदी है जां नहीं, ये वड्डा सवाल है। जिथों तक केस रजिस्टर करन दा सवाल है, केस रजिस्टर करना कोई अपने आप च अपराधी नहीं हो जाता बंदा। मैं उदाहरण दिना कि मेरे प्रधान पार्टी के सरदार सिमरनजीत सिंह मान ने इसे देश ने इसे एजेंसियां ने 72 केस देश धरोई दे सिमरनजीत सिंह मान से आयद किए ने, पर वो सारे च बरी हो गए। दूजी गल मेरा जो कहना है, अज दुनिया के गुरपतवंत सिंह पन्नू
ਰੈਫਰੈਂਡਮ ਵੋਟਾਂ ਰਾਹੀਂ ਕਰਵਾਉਣਾ ਚਾਹੁੰਦਾ ਹੈ ਉਹਨੂੰ ਕੀ ਲੋੜ ਹੈ ਉਹ ਹਿੰਸਕ ਕਾਰਵਾਈਆਂ ਵਿੱਚ ਸ਼ਾਮਲ ਹੋਵੇ? ਜੇ ਉਹ ਸ਼ਾਮਲ ਹੁੰਦਾ ਤਾਂ ਉਹ ਪਾਗਲ ਹੈ, ਪਰ ਕੋਈ ਇਹੋ ਜਿਹਾ ਪਾਗਲ ਨਹੀਂ ਹੁੰਦਾ। ਦੁਨੀਆ ਭਰ 'ਚ ਉਹਦੀ ਕੰਪੇਨ ਚੱਲਦੀ ਹੈ ਰੈਫਰੈਂਡਮ ਦੀ, ਤੇ ਉਹ ਚਾਰ ਬੰਦਿਆਂ ਨੂੰ ਹਥਿਆਰ ਦੇ ਕੇ ਕਿਉਂ ਦੇਗਾ ਉਹ? ਇਹ ਸਵਾਲ ਵੀ ਤਾਂ ਨਿਰਪੱਖ ਤੌਰ ਤੇ ਹੋਣਾ ਚਾਹੀਦਾ ਹੈ। ਦੂਜੀ ਗੱਲ ਮੈਂ ਕਹਿੰਦਾ, ਤੁਸੀਂ ਇਸ ਕਾਰਵਾਈ ਨੂੰ ਚੈਲੰਜ ਕਰੋਗੇ ਸਰ? ਆਈਐਸਆਈ ਨੇ, ਐਮਪੀ ਸਿੰਘ ਜੀ, ਐਮਪੀ ਸਿੰਘ ਜੀ, ਹਾਂ ਤੁਸੀਂ ਆਪਣੀ ਗੱਲ ਪੂਰੀ ਕਰ ਲਓ ਸਰ। ਆਈਐਸਆਈ ਨੇ ਉਹਨੂੰ ਸਰਗਰਮ ਕੀਤਾ ਹੈ। ਇਹ ਇਸ ਦੇਸ਼ ਦੀਆਂ ਏਜੰਸੀਆਂ ਨੂੰ ਇਹ ਤਾਂ ਪਤਾ ਲੱਗ ਜਾਂਦਾ ਕਿ ਕਿਹੜੇ ਬੰਦੇ ਨੂੰ ਆਈਐਸਆਈ ਜਿਹੜੀ ਆ ਉਹ ਪ੍ਰਮੋਟ ਕਰਦੀ ਹੈ, ਪਰ ਇਹ ਨਹੀਂ ਪਤਾ ਲੱਗਦਾ ਕਿ ਚਿੱਠੀ ਸਿੰਘਪੁਰਾ ਦੇ ਵਿੱਚ ਜਿਹੜੇ 32-36 ਸਿੱਖ ਰਾਤੋ ਰਾਤ ਮਾਰਦੇ ਸੀ, ਇਹਨਾਂ ਏਜੰਸੀਆਂ ਨੂੰ ਕੋਈ ਪਤਾ ਲੱਗਣਾ ਨਹੀਂ ਹੈਗਾ। ਉਦੋਂ ਵੀ ਵਾਜਪਾਈ ਸਾਹਿਬ ਦੀ ਸਰਕਾਰ ਸੀ, ਇਹਨਾਂ ਨੂੰ ਨੀ ਪਤਾ ਲੱਗਦਾ ਕਿ ਉਹਨਾਂ ਨੂੰ ਕੌਣ ਮਾਰ ਗਿਆ, ਪਰ ਇਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਗੁਰਪਤਵੰਤ ਪੰਨੂ ਨੂੰ ਜਾਂ ਸਿਮਰਨਜੀਤ ਸਿੰਘ ਮਾਨ ਨੂੰ ਉਹ ਦੇਸ਼ ਧਰੋਹ ਨੇ। ਉਹ ਤਾਂ ਵੋਟਾਂ ਦੀ ਗੱਲ ਕਰਦੇ ਨੇ, ਠੀਕ ਹੈ, ਹਥਿਆਰਾਂ ਦੀ ਗੱਲ ਅਸੀਂ ਖਾਲਿਸਤਾਨੀ ਬਿਲਕੁਲ ਨਹੀਂ ਕਰਦੇ। ਅੱਜ ਜਦੋਂ ਕੀਤੀ ਹੈ ਉਹ 1994 ਤੋਂ ਬਾਅਦ ਪਹਿਲਾਂ ਕੀਤੀ ਹੈ। ਸਾਡਾ ਚੱਲ ਰਿਹਾ ਸਾਰੇ ਵਰਲਡ ਦੇ ਵਿੱਚ, ਜੇਕਰ ਉਸ ਵਿੱਚ ਰੈਫਰੈਂਡਮ ਦਾ ਜਿਹੜਾ ਵੋਟਾਂ ਨੇ ਉਹਦੇ ਤੇ ਸਾਡੀ ਤੇ ਪੰਨੂ ਸਾਹਿਬ ਦੀ ਖਾਲਿਸਤਾਨੀ ਹੋਣ ਦੇ ਨਾਲ ਸਹਿਮਤੀ ਹੈ, ਤੇ ਇਹ ਕੋਈ ਜੁਰਮ ਨਹੀਂ ਹੈਗਾ ਕਿ ਉਹਨੂੰ ਅੱਤਵਾਦੀ ਲੜਨੇ ਜਾਵੇ। ਜਿਹੜੀਆਂ ਗੱਲਾਂ ਮਨੀਸ਼ ਜੋਸ਼ੀ ਜੀ ਕਹਿ ਰਹੇ ਨੇ ਪ੍ਰੋਫੈਸਰ ਐਮਪੀ ਸਿੰਘ, ਸਭ ਝੂਠ ਹੈ। ਪ੍ਰੋਫੈਸਰ ਐਮਪੀ ਸਿੰਘ, ਤੁਸੀਂ ਕਹਿ ਰਹੇ ਹੋ ਕਿ ਮਨੀਸ਼ ਜੋਸ਼ੀ ਦੇ ਸਾਰੇ ਦਾਅਵੇ ਝੂਠ ਹੈ। ਮੇਰਾ ਸਵਾਲ ਇਹ ਹੈ, ਜੇ ਤੁਸੀਂ ਮਿਸਟਰ ਪੰਨੂ ਦੀ ਹਮਾਇਤ ਕਰਦੇ ਪਏ ਹੋ ਤਾਂ ਇੱਥੇ ਲੀਗਲੀ ਤੁਸੀਂ ਸਪੋਰਟ ਕਰੋਗੇ ਮਿਸਟਰ ਪੰਨੂ ਨੂੰ ਜਾਂ ਸਿਰਫ ਇਹ ਬਿਆਨਬਾਜ਼ੀਆਂ ਦੇਣੀਆਂ ਆਪਾਂ ਕੈਮਰਿਆਂ ਅੱਗੇ? ਪ੍ਰੋਫੈਸਰ ਐਮਪੀ ਸਿੰਘ, ਅਸੀਂ ਦੂਜੀ ਪਾਰਟੀਆਂ, ਸਾਡਾ ਮੈਂ ਹੁਣ ਇੱਕ ਬੇਨਤੀ ਕਰਦਾ, ਇਹ ਕਹਿੰਦੇ ਰੈਫਰੈਂਡਮ 2020 ਦੇ ਪੋਸਟਰ ਫੜੇਗੇ, ਮੈਂ ਇਹਨਾਂ ਨੂੰ ਮੀਡੀਆ ਦੇ ਉੱਤੇ ਸਿੱਧੇ ਰੂਪ 'ਚ ਬੇਨਤੀ ਰੂਪ 'ਚ ਚੈਲੰਜ ਕਰਦਾ ਕਿ ਮੈਂ ਖਾਲਿਸਤਾਨੀ ਹਾਂ, ਮੈਂ ਡੈਮੋਕ੍ਰੈਟਿਕਲੀ ਐਂਡ ਪੀਸਫੁਲੀ ਪਿਛਲੇ 36 ਸਾਲ ਤੋਂ ਇਸ ਮੂਵਮੈਂਟ ਦੇ ਨਾਲ ਚੱਲਦਾ ਆ ਰਿਹਾ, ਤੁਸੀਂ ਮੈਨੂੰ ਕਿਉਂ ਨਹੀਂ ਗ੍ਰਿਫਤਾਰ ਕਰਦੇ? ਇਹ ਕਹਿੰਦੇ ਪੰਨੂ ਨੂੰ ਲਿਆਵਾਂਗੇ। ਹਾਂ, ਪੰਨੂ ਦਾ ਜੇ ਕੋਈ ਹਥਿਆਰਾਂ ਨਾਲ ਸੰਬੰਧ ਹੈ ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ। ਵਨੀ ਜੋਸ਼ੀ, ਜੇ ਉਹ ਡੈਮੋਕ੍ਰੈਟਿਕਲੀ ਐਂਡ ਪੀਸਫੁਲੀ ਰੈਫਰੈਂਡਮ ਦੀ ਗੱਲ ਕਰਦਾ, ਫਿਰ ਸਾਡਾ ਤੇ ਪੰਨੂ ਦਾ ਰਿਸ਼ਤਾ ਖਾਲਿਸਤਾਨ ਦਾ ਰਿਸ਼ਤਾ ਡੈਮੋਕ੍ਰੈਟਿਕਲੀ ਐਂਡ ਠੀਕ ਠੀਕ ਹੈ ਐਮਪੀ ਸਿੰਘ, ਬੋਲਦੀਆਂ ਨੇ। ਮੈਂ ਕਹਿੰਦਾ ਕਾਲੀ ਸੂਚੀ ਜਾਰੀ ਕੀਤੀ ਸਰਕਾਰ ਨੇ, ਇੰਡੀਅਨ ਗਵਰਨਮੈਂਟ ਨੇ ਕਾਲੀ ਸੂਚੀ ਜਾਰੀ ਕੀਤੀ, ਕੋਈ ਆਧਾਰ ਨਹੀਂ ਦਿੱਤਾ ਵੀ ਕਿਹੜੇ ਲੋਕ ਹੋਣਗੇ ਜਿਹੜੇ ਕਾਲੀ ਸੂਚੀ 'ਚ ਆਣਗੇ। ਅੱਜ ਤੱਕ ਕਿਸੇ ਨੂੰ ਨਹੀਂ ਪਤਾ ਕਿੰਨੇ ਲੋਕ ਕਾਲੀ ਸੂਚੀ ਟੋਟਲ ਸੀ, ਕਿੰਨੇ ਕਿਉਂ ਸੀ, ਕਿੰਨਿਆਂ ਨੂੰ ਠੀਕ ਹੈ ਪ੍ਰੋਫੈਸਰ ਐਮਪੀ ਸਿੰਘ, ਕਿਉਂ ਕਰ ਦਿੱਤਾ ਗਿਆ? ਠੀਕ ਹੈ ਪ੍ਰੋਫੈਸਰ ਐਮਪੀ ਸਿੰਘ, ਤੁਹਾਡਾ ਟੇਕ ਆ ਗਿਆ ਸਰ, ਤੁਹਾਡਾ ਟੇਕ ਆ ਗਿਆ। ਵਨੀ ਜੋਸ਼ੀ, ਠੀਕ ਹੈ ਵਨੀ ਜੋਸ਼ੀ, ਝੂਠ ਦੇਖਦੇ ਹੋ ਜਿਹੜਾ, ਠੀਕ ਹੈ ਪ੍ਰੋਫੈਸਰ ਐਮਪੀ ਸਿੰਘ, ਕਾਰਵਾਈ ਕਰ ਰਹੇ। ਵਨੀ ਜੋਸ਼ੀ ਉਹ ਕਹਿ ਰਿਹਾ ਕਿ ਰੈਫਰੈਂਡ, ਇੱਕ ਮਿੰਟ ਵਨੀ ਜੋਸ਼ੀ ਸਾਹਿਬ ਸਵਾਲ ਲੈ ਲਓ ਸਰ, ਉਹ ਕਹਿ ਰਿਹਾ ਸਿੱਧੇ ਸਿੱਧੇ ਰੂਪ ਵਿੱਚ ਰੈਫਰੈਂਡਮ ਤੇ ਹਥਿਆਰਾਂ ਨੂੰ ਤੁਸੀਂ ਇਕੱਠੇ ਜੋੜ ਕੇ ਨਹੀਂ ਦੇਖ ਸਕਦੇ। ਮੈਂ ਐਮਪੀ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਵੀ ਅੱਜ ਸਵੇਰੇ ਨਿਊਜ਼ 18 ਦੇ ਉੱਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਕਿਹਾ ਹੈ ਕਿ ਜਿਹੜੀ ਰੈਫਰੈਂਡਮ ਦੀ ਮੰਗ ਗੁਰਪਤਵੰਤ ਸਿੰਘ ਪੰਨੂ ਕਹਿ ਰਿਹਾ ਹੈ ਉਹ ਰੈਫਰੈਂਡਮ ਹੋ ਹੀ ਨਹੀਂ ਸਕਦਾ, ਕਿਉਂਕਿ ਰੈਫਰੈਂਡਮ ਸਰਕਾਰਾਂ ਕਰਾਉਂਦੀਆਂ ਹੈ, ਕੋਈ ਸਰ ਤੁਸੀਂ ਡਿਬੇਟ ਨੂੰ ਘੁਮਾਓ ਨਾ ਵਨੀ ਜੋਸ਼ੀ ਸਾਹਿਬ, ਆਪਾਂ ਰੈਫਰੈਂਡਮ ਤੇ ਡਿਬੇਟ ਨਹੀਂ ਕਰ ਰਹੇ ਸਰ, ਸਰ ਸਵਾਲ ਨਹੀਂ ਵਨੀ ਜੋਸ਼ੀ ਸਾਹਿਬ, ਇਦਾਂ ਨਾ ਕਰੋ ਪਲੀਜ਼ ਵਨੀ ਜੋਸ਼ੀ, ਨਹੀਂ ਸਰ ਸਵਾਲ ਲੈ ਲਓ ਵਨੀ ਜੋਸ਼ੀ ਸਾਹਿਬ, ਸਰ ਸਵਾਲ ਲੈ ਲਓ, ਸਵਾਲ ਲੈ ਚੁੱਕੇ ਮੈਂ ਸਰ, ਸਿੰਪਲ ਸਵਾਲ ਤੁਹਾਨੂੰ ਕਰ ਰਿਹਾ। ਪ੍ਰੋਫੈਸਰ ਐਮਪੀ ਸਿੰਘ ਦਾ ਸਵਾਲ ਹੈ ਰੈਫਰੈਂਡਮ ਤੇ ਹਥਿਆਰਾਂ ਨੂੰ ਇਕੱਠੇ ਜੋੜ ਕੇ ਨਹੀਂ ਦੇਖ ਸਕਦੇ ਤੁਸੀਂ ਜੋਸ਼ੀ ਸਾਹਿਬ, ਇਹਦਾ ਜਵਾਬ ਦੇ ਦਿਓ ਬਸ। ਕੇਪੀ ਜੀ, ਮੇਰੀ ਬੇਨਤੀ ਹੈ ਕਿ ਉਹਨਾਂ ਨੇ ਜਿੰਨੀ ਗੱਲਾਂ ਬੋਲੀਆਂ ਮੈਂ ਸਾਰਿਆਂ ਦੇ ਨਾਲ ਨਾਲ ਜਵਾਬ ਦੇ ਦਵਾਂ ਨਾ। ਮੇਰੀ ਬੇਨਤੀ ਇਹ ਹੈ ਕਿ ਵੀ ਸਿਮਰਜੀਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਰੈਫਰੈਂਡਮ ਦੀ ਕੈਂਪੇਨ ਪੰਨੂ ਚਲਾ ਰਿਹਾ ਉਹਦੀ ਕੋਈ ਵਜੂਦ ਨਹੀਂ ਹੈ, ਕਿਉਂਕਿ ਰੈਫਰੈਂਡਮ ਤਾਂ ਸਰਕਾਰਾਂ ਕਰਾਉਂਦੀ ਹੈ, ਪ੍ਰਾਈਵੇਟ ਏਜੰਸੀ ਨਹੀਂ ਕਰਾ ਸਕਦੀ। ਦੂਸਰਾ, ਮੇਰੀ ਬੇਨਤੀ ਹੈ ਇਹਨਾਂ ਨੂੰ ਕਿ ਜਿਹੜੇ ਭਾਰਤ ਸਰਕਾਰ ਨੇ ਪਰਚੇ ਦਰਜ ਕੀਤੇ, ਪੰਜਾਬ ਸਰਕਾਰ ਨੇ ਬਾਅਦ ਚ ਮਾਨ ਸਾਹਿਬ ਨੂੰ ਉਹਨਾਂ ਨੇ ਜਿਹੜਾ ਹੈਗਾ ਬਾਇਜ਼ਤ ਬਰੀ ਕੀਤਾ, ਉਹਨਾਂ ਕੋਲੋਂ ਕਦੀ ਵੀ ਕੋਈ ਹਥਿਆਰ ਪ੍ਰਾਪਤ ਨਹੀਂ ਹੋਇਆ। ਇਹਨਾਂ ਲੋਕਾਂ ਕੋਲ ਹਥਿਆਰ ਪ੍ਰਾਪਤ ਹੋਏ ਹੈ, ਇਹਨਾਂ ਕੋਲੋਂ ਗ੍ਰਨੇਡ ਪ੍ਰਾਪਤ ਹੋਏ ਹੈ, ਇਹਨਾਂ ਕੋਲੋਂ ਹੋਰ ਅਸਲਾ ਪ੍ਰਾਪਤ ਹੋਇਆ ਹੈ, ਔਰ ਬਹੁਤ ਸਾਰੇ ਜਿਹੜੇ ਫੰਡ ਟ੍ਰਾਂਸਫਰ ਹੋਏ ਆ ਹਵਾਲੇ ਦੇ ਰਾਹੀਂ ਉਹਦੇ ਐਵੀਡੈਂਸਿਸ ਮਿਲੇ ਆ ਜਿਹੜੇ ਸਿੱਖ ਫੌਜ ਜਸਟਿਸ ਨੇ ਕੀਤੇ ਆ। ਔਰ ਆਖਿਰ ਚ ਗੁਰਪਤਵੰਤ ਸਿੰਘ ਪੰਨੂ ਆਪ ਲਾਈਵ ਹੋ ਕੇ ਕਹਿੰਦੇ ਕਿ ਮੈਂ ਇਹਨਾਂ ਦੀ ਸਪੋਰਟ 'ਚ ਖੜਾ, ਇਹਨਾਂ ਦੀ ਹਮਾਇਤ 'ਚ ਖੜਾ। ਪੰਨੂ ਨੂੰ ਤਾਂ ਸ਼ਰਮ ਤਦ ਵੀ ਨਹੀਂ ਆਏਗੀ ਜਦ ਪੁਲਵਾਮਾ ਦੇ ਅੰਦਰ ਜਿਹੜੇ ਸਾਡੇ ਫੌਜੀ ਮਾਰੇ ਗਏ, ਉਸ ਤੋਂ ਬਾਅਦ ਵੀ ਉਹਨੇ ਜਿਹੜਾ ਕਿਹਾ ਕਿ ਪੁਲਵਾਮਾ ਵਾਲਾ ਜਿਹੜਾ ਐਕਟ ਹੈ ਉਹ ਭਾਰਤ ਸਰਕਾਰ ਦਾ ਐਕਟ ਹੈ, ਉਸ 'ਚ ਪਾਕਿਸਤਾਨ ਦਾ ਕੋਈ ਹੱਥ ਨਹੀਂ ਹੈ। ਭਾਵ ਇਹ ਹੈ ਕਿ ਜਿਹੜਾ ਪੰਨੂ ਹੈ ਉਹ ਤਾਂ ਸਿਰਫ ਪਾਕਿਸਤਾਨ ਦੀ ਹੱਟ ਦੀ ਕਠਪੁਤਲੀ ਬਣਿਆ ਹੋਇਆ ਹੈ, ਇਸ ਕਰਕੇ ਭਾਰਤ ਸਰਕਾਰ ਨੇ
ਜੋ ਕੁਝ ਕੀਤਾ ਬਹੁਤ ਠੀਕ ਕੀਤਾ ਹੈ ਠੀਕ ਠੀਕ ਹੈ ਜੀ ਸਰ ਠੀਕ ਠੀਕ ਹੈ ਜੀ ਸਰ ਪੰਜਾਬ ਦੇ ਅੰਦਰ ਬੜੀ ਮੁਸ਼ਕਲ ਨਾਲ ਸ਼ਾਂਤੀ ਆਈ ਹੈ ਉਹ ਸ਼ਾਂਤੀ ਅਸੀਂ ਹੁਣ ਖਰਾਬ ਨਹੀਂ ਹੋਣ ਦੇਣਾ ਚਾਹਦੇ ਐਮਪੀ ਸਿੰਘ ਜੀ ਵੀ ਨਹੀਂ ਚਾਹਣਗੇ ਪੰਜਾਬ ਦੀ ਸ਼ਾਂਤੀ ਖਰਾਬ ਹੋਏ ਠੀਕ ਠੀਕ ਹੈ ਜੀ ਸਰ ਠੀਕ ਹੈ ਜੋ ਸਰ ਤੁਹਾਡਾ ਕਮੈਂਟ ਆ ਗਿਆ ਸਰ ਮੈਂ ਮਿਸਟਰ ਵੇਰਕਾ ਦਾ ਇੱਕ ਟੇਕ ਲੈਣਾ ਫਿਰ ਮੈਂ ਬ੍ਰੇਕ ਲੈਣੀ ਹੈ ਵੇਰਕਾ ਸਾਹਿਬ ਠੀਕ ਠੀਕ ਹੈ ਸਰ ਜੋਸ਼ੀ ਸਾਹਿਬ ਆ ਰਹੇ ਵਾਪਸ ਆਉਂਗਾ ਤੁਹਾਡੇ ਕੋਲ ਵੇਰਕਾ ਸਾਹਿਬ ਸਰ ਸਵਾਲ ਇਹ ਹੈਗਾ ਕਿ ਪੰਜਾਬ ਸਰਕਾਰ ਤੇ ਸਵਾਲ ਵਾਰ ਵਾਰ ਉੱਠਦਾ ਹੈ ਕਿ ਤੁਸੀਂ ਖਾਲਿਸਤਾਨ ਦੇ ਮੁੱਦੇ ਨੂੰ ਜਾਣ ਬੁੱਝ ਕੇ ਹਾਈਪ ਦੇ ਕੇ ਇੱਕ ਹਵਾ ਕ੍ਰੀਏਟ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਹੋ ਅਤੇ ਇਹ ਵੀ ਇਲਜ਼ਾਮ ਤੁਹਾਡੇ 'ਤੇ ਲਗਾਇਆ ਜਾ ਰਿਹਾ ਕਿ ਮੀਡੀਆ ਦਾ ਕੁਝ ਹਿੱਸਾ ਇਹੋ ਜਿਹੇ ਸਵਾਲ ਜਾਣ ਬੁੱਝ ਕੇ ਰੱਖਦਾ ਪਿਆ ਤਾਂ ਜੋ ਇਸ ਮੁੱਦੇ ਨੂੰ ਹਮੇਸ਼ਾ ਜ਼ਿੰਦਾ ਰੱਖਿਆ ਜਾ ਸਕੇ ਰਾਜਕੁਮਾਰ ਵੇਰਕਾ ਇਹਦਾ ਕੀ ਜਵਾਬ ਦਿਓਗੇ ਤੁਸੀਂ ਦੇਖੋ ਮੈਂ ਤੁਹਾਨੂੰ ਸਪਸ਼ਟ ਤੌਰ 'ਤੇ ਕਹਾਂ ਜੀ ਗੱਲ ਮੈਂ ਅੱਗੇ ਵੀ ਤੁਹਾਨੂੰ ਕਹੀ ਕਿ ਕਿਸੇ ਵੀ ਗੱਲ ਨੂੰ ਡੈਮੋਕ੍ਰੇਟਿਕ ਤਰੀਕੇ ਦੇ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਨਾ ਅਸੀਂ ਕਦੀ ਵੀ ਇਹ ਨਹੀਂ ਕਿਸੇ ਨੂੰ ਕਿਹਾ ਲੇਕਿਨ ਜਿਹੜੀਆਂ ਗਤੀਵਿਧੀਆਂ ਜਿੱਥੇ ਪ੍ਰੈਸ ਸਾਹਿਬ ਨੇ ਮੇਰੇ ਖਿਆਲ ਉਸ ਗੱਲ ਨੂੰ ਕਲੀਅਰ ਕੀਤਾ ਹੈ ਕਿ ਭਾਈ ਅਸੀਂ ਪੀਸਫੁਲੀ ਕਿਸੇ ਵੀ ਗੱਲ ਦੀ ਹਮਾਇਤ ਕਰ ਸਕਦੇ ਹਾਂ ਲੇਕਿਨ ਦੇਸ਼ ਨੂੰ ਤੋੜਨ ਦੀਆਂ ਤਾਕਤਾਂ ਤੇ ਇਹਦੇ ਵਾਸਤੇ ਅੱਤਵਾਦ ਫੈਲਾਉਣ ਵਾਲੀਆਂ ਹਥਿਆਰ ਲੈ ਕੇ ਕਤਲ ਕਰਨ ਵਾਲੀਆਂ ਫੋਰਸਿਸ ਦੇ ਅਸੀਂ ਖਿਲਾਫ਼ ਸਰ ਵੇਰਕਾ ਸਾਹਿਬ ਸਵਾਲ ਵੇਰਕਾ ਸਾਹਿਬ ਸਵਾਲ ਮੈਂ ਇਸ ਕੰਟੈਕਸਟ ਵਿੱਚ ਕਰ ਰਿਹਾ ਆ ਰਿਹਾ ਐਮ ਪੀ ਸਿੰਘ ਜੀ ਆ ਰਿਹਾ ਸਵਾਲ ਮੈਂ ਇਸ ਕੰਟੈਕਸਟ ਵਿੱਚ ਕਰ ਰਿਹਾ ਸੀਗਾ ਕਿ ਜਦੋਂ ਕੋਈ ਮੂਵਮੈਂਟ ਦੀ ਗੱਲ ਹੁੰਦੀ ਹੈ ਜਦੋਂ ਕੋਈ ਤੁਸੀਂ ਕੋਈ ਖੁਲਾਸਾ ਕਰਦੇ ਹੋ ਤੁਸੀਂ ਕਹਿੰਦੇ ਹੋ ਖਾਲਿਸਤਾਨੀ ਮਡਿਊਲ ਫੜਿਆ ਗਿਆ ਤੁਹਾਡੇ ਪੋਲੀਟੀਕਲ ਵਿਰੋਧੀ ਇਹ ਗੱਲ ਕਹਿੰਦੇ ਆ ਖਾਲਿਸਤਾਨੀ ਮਡਿਊਲ ਦਾ ਮਤਲਬ ਕੀ ਹੋਇਆ ਦੇਖੋ ਮੈਂ ਤੁਹਾਨੂੰ ਇੱਕ ਗੱਲ ਇਹ ਕਾਨੂੰਨ ਆਪਣਾ ਕੰਮ ਕਰਦਾ ਤੇ ਮੇਰਾ ਖਿਆਲ ਦੇ ਮੁਤਾਬਕ ਇਹ ਦੇਸ਼ ਸੰਵਿਧਾਨ ਨਾਲ ਚੱਲਦਾ ਇਹ ਦੇਸ਼ ਕਾਨੂੰਨ ਨਾਲ ਚੱਲਦਾ ਔਰ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਜੇ ਇੰਟੈਲੀਜੈਂਸ ਦੇ ਕੋਲ ਕੋਈ ਇਨਪੁੱਟ ਆ ਇੰਟੈਲੀਜੈਂਸ ਦੇ ਕੋਲ ਕੋਈ ਗੱਲ ਆ ਤੇ ਭਾਈ ਉਸ ਬੰਦੇ ਦੇ ਖਿਲਾਫ਼ ਕਾਰਵਾਈ ਕਰਕੇ ਕੋਰਟ 'ਚ ਲੈ ਕੇ ਜਾਂਦੇ ਆ ਅਗਰ ਕੋਰਟ ਦੇ ਵਿੱਚ ਉਹ ਐਕਸਰਸਾਈਜ਼ ਹੋ ਜਾਂਦੀ ਹੈ ਕਿ ਭਾਈ ਇਹ ਦੋਸ਼ੀ ਨਹੀਂ ਹੈ ਤੇ ਕੋਰਟ ਉਸ ਨੂੰ ਬਰੀ ਕਰ ਦਿੰਦੀ ਹੈ ਇਹਦੇ 'ਚ ਕੀ ਪਰੇਸ਼ਾਨੀ ਹੈ ਕਿਸੇ ਨੂੰ ਲੇਕਿਨ ਜਿਹੜਾ ਆਦਮੀ ਸਰੇਆਮ ਬੋਲ ਰਿਹਾ ਹੋਵੇ ਦੁਨੀਆ ਭਰ ਦੇ ਚੈਨਲਾਂ ਦੇ ਉੱਪਰ ਬੋਲ ਰਿਹਾ ਹੋਵੇ ਕਿ ਅਸੀਂ ਜਿਹੜਾ ਹੈਗਾ ਇਹ ਚਾਈਨਾ ਦੇ ਨਾਲ ਆ ਇਹ ਦੇਸ਼ ਦੇ ਉੱਪਰ ਜਿਹੜੇ ਹਮਲੇ ਹੋ ਰਹੇ ਆ ਅਸੀਂ ਉਹਨਾਂ ਦੇ ਨਾਲ ਆ ਰਜਿਸਟ੍ਰੇਸ਼ਨ ਲਈ 15 ਅਗਸਤ ਇੱਕ ਹੋਰ ਤਰੀਕ ਦਿੱਤੀ ਕੀ ਹੈ ਤੇ ਇਹਨਾਂ ਸਾਰੇ ਸਵਾਲਾਂ ਦੇ ਵਿਚਾਲੇ ਸਵਾਲ ਇਹੀ ਹੈ ਕਿ ਹੁਣ ਸਿਆਸਤ ਇਹਨਤੇ ਕਿਉਂ ਪਾਕੀ ਹੈ ਕਿਉਂਕਿ ਤਰੀਕ ਨੇੜੇ ਹੈ ਸਿਰਫ ਇਸ ਲਈ ਜਾਂ ਹੋਰ ਕੋਈ ਵਜ੍ਹਾ ਅਸੀਂ ਉਸ ਨੂੰ ਘੋਖਣ ਦੀ ਕੋਸ਼ਿਸ਼ ਕਰ ਰਹੇ ਹਾਂ ਬ੍ਰੇਕ ਤੋਂ ਵਾਪਸ ਆ ਰਹੇ ਹਾਂ 9 ਦਹਿਸ਼ਤਗਰਦ ਐਲਾਨਣ ਵਾਲੀ ਕੇਂਦਰੀ ਗ੍ਰਹਿ ਮੰਤਰਾਲੇ ਸੂਚੀ 'ਤੇ ਸਿਆਸਤ ਕਿਉਂ ਪ੍ਰੋਫੈਸਰ ਐਮ ਪੀ ਸਿੰਘ ਸਰ ਛੋਟਾ ਜਿਹਾ ਜਵਾਬ ਦੇ ਦਿਓ ਮੈਨੂੰ ਪਲੀਜ਼ ਜਿਹੜਾ ਚਾਈਨਾ ਵਾਲੀ ਸਟੇਟਮੈਂਟ ਹੈ ਮਿਸਟਰ ਪੰਨੂ ਦੀ ਤੁਸੀਂ ਉਸ ਦੀ ਸਪੋਰਟ ਕਰਦੇ ਹੋ ਸਰ ਜਿਹੜੀ ਚਾਈਨਾ ਬਾਰੇ ਦੇਖੋ ਗੱਲ ਇਹ ਹੈ ਜੇ ਤਾਂ ਉਹਨੇ ਡਿਪਲੋਮੈਟਿਕ ਸਟੇਟਮੈਂਟ ਦਿੱਤੀ ਹੈ ਉਹ ਇੱਕ ਅੱਡ ਦੇਸ਼ ਬਣਾਉਣਾ ਚਾਹੁੰਦਾ ਹੈ ਉਹਨੂੰ ਦੇਸ਼ਾਂ ਦੀ ਹੈਗੀ ਹੈ ਲੋੜ ਪਰ ਜੇਕਰ ਜਿਹੜੇ ਬੰਦੇ ਵਾਰ ਦੇ ਵਿੱਚ ਮਰ ਗਏ ਨੇ ਜੇ ਉਹਨਾਂ ਦਾ ਉਹ ਲਿਹਾਜ਼ ਨਹੀਂ ਕਰਦਾ ਤਾਂ ਮੈਂ ਉਹਦੇ ਹੱਕ 'ਚ ਨਹੀਂ ਹੈ ਸਰ ਪ੍ਰੋਫੈਸਰ ਐਮ ਪੀ ਸਿੰਘ ਪ੍ਰੋਫੈਸਰ ਐਮ ਪੀ ਸਿੰਘ ਇਸ ਸਵਾਲ ਨੂੰ ਮੈਂ ਥੋੜ੍ਹਾ ਜਿਹਾ ਹੋਰ ਕਲੈਰੀਫਾਈ ਕਰਦਾ ਹੋਰ ਕਲੈਰੀਫਾਈ ਕਰਦਾ ਇਸ ਸਵਾਲ ਨੂੰ ਮੈਂ ਥੋੜ੍ਹਾ ਜਿਹਾ ਜੇ ਉਹ ਚਾਈਨਾ ਦੇ ਹੱਕ ਵਿੱਚ ਬਿਆਨ ਦਿੰਦਾ ਜਾਂ ਚਾਈਨਾ ਦੇ ਹੱਕ ਵਿੱਚ ਸਟੇਟਮੈਂਟ ਦਿੰਦਾ ਤਾਂ ਮੈਂ ਵੈਸੇ ਕਦੇ ਫੌਜ ਨੂੰ ਮੈਂ ਸਿੱਖ ਹਿੰਦੂ ਮੁਸਲਮਾਨ ਵਿੱਚ ਵੰਡਣਾ ਨਹੀਂ ਚਾਹੁੰਦਾ ਗਾ ਪਰ ਉਹਦੇ ਵਿੱਚ ਸਰ ਸਿੱਖ ਨੌਜਵਾਨ ਵੀ ਸ਼ਹੀਦ ਹੋਏ ਆ ਇਹਦਾ ਮਤਲਬ ਉਹਨੇ ਸਿੱਖਾਂ ਦੀ ਵਿਰੋਧਤਾ ਕਰਤੀ ਮੈਂ ਤਾਂ ਇੱਕ ਸਧਾਰਨ ਸਵਾਲ ਕਰ ਰਿਹਾ ਪ੍ਰੋਫੈਸਰ ਐਮ ਪੀ ਸਿੰਘ ਤੁਹਾਡੇ ਕੋਲ ਕੇਪੀ ਸਾਹਿਬ ਮੈਂ ਤੁਹਾਨੂੰ ਸਪਸ਼ਟ ਕਰ ਦਿੱਤਾ ਵੀ ਜਿਹੜੇ ਬੰਦੇ ਇਧਰਲੇ ਪਾਸੋਂ ਮਾਰੇ ਗਏ ਨੇ 20 ਦੇ 20 ਜੇ ਉਹਨਾਂ ਨੂੰ ਉਹ ਮਾਰਨਾ ਠੀਕ ਸਮਝਦਾ ਫਿਰ ਤਾਂ ਮੈਂ ਹਮਾਇਤ ਨਹੀਂ ਕਰਦਾ ਸਰ ਤੁਸੀਂ ਵਿਰੋਧ ਕੀਤਾ ਪ੍ਰੋਫੈਸਰ ਐਮ ਪੀ ਸਿੰਘ ਤੁਸੀਂ ਮੈਂ ਇਹ ਗੱਲ ਕਹਿਣਾ ਜਿਹੜੀ ਧਿਰ ਨੇ ਕੋਈ ਦੇਸ਼ ਬਣਾਉਣਾ ਹੁੰਦਾ ਹੈ ਉਹਨੂੰ ਡਿਪਲੋਮੈਟਿਕ ਸੁਭਾਸ਼ ਚੰਦਰ ਬੋਸ ਨੇ ਕਿਹੜਾ ਡਿਪਲੋਮੈਟਿਕ ਜਿਹੜਾ ਹੈਗਾ ਉਹ ਯੂਜ਼ ਨਹੀਂ ਕੀਤਾ ਮੀਨ ਉਹਨਾਂ ਨੇ ਜਾਪਾਨ ਦੇ ਨਾਲ ਮਿਲ ਕੇ ਜਰਮਨ ਦੇ ਨਾਲ ਮਿਲ ਕੇ INA ਬਣਾਈ ਕਿਉਂਕਿ ਉਹ ਦੇਸ਼ ਬਣਾਉਣਾ ਚਾਹੁੰਦੇ ਸੀਗੇ ਉਸ ਤਰੀਕੇ ਨਾਲ ਤਾਂ ਪੰਨੂ ਠੀਕ ਹੈ ਪਰ ਮੇਰਾ ਪੰਨੂ ਨਾਲ ਇੱਦਾਂ ਦਾ ਕੋਈ ਰਿਸ਼ਤਾ ਨਹੀਂ ਹੈ ਮੈਂ ਤਾਂ ਸਪਸ਼ਟ ਰੂਪ ਵਿੱਚ ਵੇਰਕਾ ਸਾਹਿਬ ਦੀ ਗੱਲ ਦਾ ਮੈਂ ਜਵਾਬ ਦੇਣਾ ਚਾਹੁੰਦਾ ਲੋਕਤੰਤਰੀ ਤਰੀਕੇ ਦੇ ਨਾਲ ਅਸੀਂ ਖਾਲਿਸਤਾਨ ਬਣਾਉਣਾ ਚਾਹੁੰਦੇ ਹਾਂ ਦੇਸ਼ ਤਾਂ ਦੇਖੋ ਟੁੱਟੇਗਾ ਜੇ ਇਹ ਕਹਿੰਦੇ ਨੇ ਟੁੱਟੇਗਾ ਪਰ ਅਸੀਂ ਹਿੰਸਕ ਰੂਪ ਵਿੱਚ ਤੋੜਨਾ ਨਹੀਂ ਚਾਹੁੰਦੇ
ਅਸੀਂ ਚਾਹੁੰਦੇ ਹਾਂ ਜਿੱਦਾਂ ਪਾਕਿਸਤਾਨ ਵੀ ਟੁੱਟ ਕੇ ਇੰਡੀਆ ਤੇ ਪਾਕਿਸਤਾਨ ਬਣ ਗਿਆ ਉਦਾਂ ਤੀਜੇ ਰੂਪ ਚ ਖਾਲਿਸਤਾਨ ਵੀ ਬਣ ਜੂਗਾ, ਪਰ ਜੇ ਗੋਲੀ ਸਿੱਕੇ ਰਾਹੀਂ ਹਿੰਸਾ ਕਰਕੇ ਉਹ ਨਹੀਂ ਅਸੀਂ ਚਾਹੁੰਦੇ। ਅਸੀਂ ਆਪਣਾ ਜ਼ੋਰ ਲਾ ਰਹੇ ਹਾਂ, ਲਾਵਾਂਗੇ, ਅਸੀਂ ਲੋਕਾਂ ਨੂੰ ਕਨਵਿੰਸ ਕਰਾਂਗੇ ਤੇ ਵੋਟਾਂ ਪਵਾਵਾਂਗੇ ਖਾਲਿਸਤਾਨ ਦੇ ਉੱਤੇ, ਬਸ ਸਾਡਾ ਇਹ ਹੈ। ਪ੍ਰੋਫੈਸਰ ਐਮ ਪੀ ਸਿੰਘ ਸਰ, ਤੁਹਾਨੂੰ ਇਸ ਮੂਵਮੈਂਟ ਦੀ ਸਪੋਰਟ ਕੌਣ ਕਰਦਾ ਪਿਆ? ਹਮੇਸ਼ਾ ਇੱਥੋਂ ਗੱਲ ਆਉਂਦੀ ਹੈ ਪਾਕਿਸਤਾਨ ਸਪੋਰਟ ਕਰ ਰਿਹਾ, ਜਰਮਨੀ ਸਪੋਰਟ ਕਰ ਰਿਹਾ, ਯੂਕੇ ਸਪੋਰਟ ਕਰ ਰਿਹਾ, ਤੁਹਾਨੂੰ ਕੌਣ ਸਪੋਰਟ ਕਰ ਰਿਹਾ? ਸਾਨੂੰ ਸਿੱਖ ਡਾਇਸਪੋਰਾ ਆਲ ਓਵਰ ਦੀ ਵਰਲਡ ਕਰ ਰਿਹਾ, ਸਾਨੂੰ ਹੋਰ ਬਲ ਮਿਲਿਆ ਜਦੋਂ ਅਕਾਲ ਤਖ਼ਤ ਸਾਹਿਬ ਦੇ ਬੈਠੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਕਹਿਤਾ ਕਿ ਕਿਹੜਾ ਸਿੱਖ ਹੈ ਜਿਹੜਾ ਖਾਲਿਸਤਾਨ ਨਹੀਂ ਚਾਹੁੰਦਾ, ਇਹਨੇ ਸਾਨੂੰ ਸਪੋਰਟ ਕੀਤਾ। ਸਾਨੂੰ ਸਿੱਖ ਡਾਇਸਪੋਰਾ ਆਲ ਓਵਰ ਦਾ ਵਰਲਡ ਲੋਕਤੰਤਰੀ ਐਂਡ ਪੀਸਫੁਲੀ ਤਰੀਕੇ ਦੇ ਨਾਲ ਸਪੋਰਟ ਕਰਦੇ ਨੇ, ਅਸੀਂ ਸੰਘਰਸ਼ ਲੜ ਰਹੇ ਹਾਂ ਤੇ ਅਸੀਂ ਕਾਮਯਾਬ ਹੋਵਾਂਗੇ। ਇਸ ਚੀਜ਼ ਦਾ ਮੈਂ ਆਪਣਾ ਜਵਾਬ ਦੇ ਸਕਦਾ। ਜੇ ਪੁਨੀਤ ਸਾਹਿਬ ਆਪਣਾ ਜੋਸ਼ੀ ਸਾਹਿਬ ਦਾ ਗੱਲ ਮਾਨ ਸਾਹਿਬ ਵਾਲੇ ਤੁਸੀਂ ਪੁੱਛਣਾ ਚਾਹੁੰਦੇ ਹੋ, ਉਹ ਜੇ ਤੁਸੀਂ ਪੁੱਛੋਗੇ ਮੈਂ ਜਵਾਬ ਦੇ ਦੂੰਗਾ। ਠੀਕ ਹੈ ਬਨੀ ਜੋਸ਼ੀ। ਪ੍ਰੋਫੈਸਰ ਐਮ ਪੀ ਸਿੰਘ ਸਿੱਧਾ ਸਿੱਧਾ ਇੱਥੇ ਕਹਿ ਰਿਹਾ ਦੇਸ਼ ਤਾਂ ਟੁੱਟੂਗਾ, ਹੁਣ ਇਹਨਾਂ ਖਿਲਾਫ਼ ਕਾਰਵਾਈ ਕਰੋ। ਹਾਂ, ਦੇਸ਼ ਤਾਂ ਟੁੱਟੇਗਾ ਜਦੋਂ ਖਾਲਿਸਤਾਨ ਬਣੂਗਾ। ਬਨੀ ਜੋਸ਼ੀ ਆਵਾਜ਼ ਆ ਰਹੀ ਹੈ ਮੇਰੀ? ਇਹ ਪਾਕਿਸਤਾਨ ਟੁੱਟ ਗਿਆ, ਇੰਡੀਆ ਬਣ ਗਿਆ, ਉਹ ਬਣ ਗਿਆ, ਬੰਗਲਾਦੇਸ਼ ਬਣ ਗਿਆ, ਇਹਨਾਂ ਨੇ ਕੱਲ ਬਣਵਾਇਆ ਹਜੇ। ਠੀਕ ਹੈ ਠੀਕ ਹੈ ਐਮ ਪੀ ਸਿੰਘ ਜੀ, ਹੋਰ ਵੀ ਬੜੇ ਦੇਸ਼। ਠੀਕ ਹੈ ਬਨੀ, ਖਾਲਿਸਤਾਨ ਤੋਂ ਬਣੂਗਾ, ਦੇਸ਼ ਤਾਂ ਟੁੱਟੂਗਾ ਪਰ ਲੋਕਤੰਤਰੀ। ਬਨੀ ਜੋਸ਼ੀ ਆਵਾਜ਼ ਆ ਰਹੀ ਹੈ ਮੇਰੀ? ਬਨੀ ਜੋਸ਼ੀ ਜੀ, ਮੈਂ ਬੜਾ ਸਧਾਰਨ ਸਵਾਲ ਕੀਤਾ, ਪ੍ਰੋਫੈਸਰ ਐਮ ਪੀ ਸਿੰਘ ਇੱਥੇ ਬੈਠ ਕੇ ਚੈਲੰਜ ਕਰ ਰਹੇ ਹੈ ਕਿ ਦੇਸ਼ ਤਾਂ ਟੁੱਟੇਗਾ। ਸਰ, ਦੇਸ਼ ਵਿਰੋਧੀ ਗਤੀਵਿਧੀਆਂ ਦੀ ਕਾਰਵਾਈ ਇਹਨਾਂ ਤੇ ਬੰਦੀ ਹੈ? ਦੇਖੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਉਹ ਪਾਰਟੀ ਹੈ ਜਿਹਨੂੰ ਪਿਛਲੇ ਚੋਣਾਂ ਦੇ ਅੰਦਰ ਲਗਭਗ 10,000 ਵੋਟਾਂ ਪਈਆਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹ ਪਾਰਟੀ ਹੈ ਜਿਹੜਾ ਭਾਰਤੀ ਸੰਵਿਧਾਨ ਦੇ ਤਹਿਤ ਹਮੇਸ਼ਾ ਖਾਲਿਸਤਾਨ ਦੀ ਮੰਗ ਕਰਦੀ ਹੈ। ਇਹ ਮਤਲਬ ਪੰਜਾਬ ਦੇ ਅੰਦਰ ਖਾਲਿਸਤਾਨ ਹਮਾਇਤੀ ਸਿਰਫ 10,000 ਰਹਿ ਗਏ ਨੇ। ਤੇ ਚਲੋ ਕੋਈ ਗੱਲ ਨੀ, ਥੋੜੇ ਦਿਨ ਰੁਕੋ, ਜੋ ਇਹ 10,000 ਜਿਹੜਾ 1,000 ਰਹਿ ਜਾਣਗੇ ਫਿਰ ਬਿਲਕੁਲ ਖਤਮ ਹੋ ਜਾਏਗਾ। ਸਰ, ਮੇਰੇ ਸਵਾਲ ਦਾ ਜਵਾਬ ਨੀ ਜੋਸ਼ੀ ਸਾਹਿਬ, ਜੋਸ਼ੀ ਸਾਹਿਬ ਮੇਰੇ ਸਵਾਲ ਦਾ ਜਵਾਬ ਨੀ ਕਹੇ ਕਿ ਜਾਂ ਤੁਸੀਂ ਮੇਰਾ ਸਵਾਲ ਪਾਸ ਔਨ ਕਰ ਦਿਓ, ਕੋਈ ਚੱਕਰ ਨੀ। ਨਹੀਂ, ਮੈਂ ਪਾਸ ਔਨ ਨਹੀਂ ਕਰ ਰਿਹਾ ਵੀਰ ਜੀ, ਕੇਪੀ ਜੀ, ਮੈਂ ਇੱਕ ਫੈਕਟ ਪ੍ਰੈਜੈਂਟ ਕਰ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਖਾਲਿਸਤਾਨ ਦੀ ਗੱਲ ਕਰਦੀ ਹੈ ਉਹ ਪੰਜਾਬ ਦੇ ਅੰਦਰ ਖਾਲਿਸਤਾਨ ਦੇ ਪੈਰੋਕਾਰ ਹੀ ਨਹੀਂ ਹੈ। 10,000 ਵੋਟਾਂ ਪਈਆਂ ਇਹਨਾਂ ਨੂੰ ਟੋਟਲ, ਜਿਹੜੀ ਕੁੱਲ ਪਈਆਂ ਇਸ ਚੋਣਾਂ ਪਿੱਛੇ ਚੋਣਾਂ ਚ, ਪੰਜਾਬ ਦੀ ਕਾਰਵਾਈ ਕਰੋ ਸਾਡੇ ਤੇ ਜਿਹੜੀ ਕਰਨੀ ਹੈ, ਤੁਸੀਂ ਇਸ ਤੋਂ ਕੀ ਲੈਣਾ ਭਾਵੇਂ 10 ਰਹਿ ਜਾਣ। ਅਸੀਂ ਸਟੈਂਡ ਦਾ ਮਤਲਬ ਕੀ ਹੈ ਕਰ ਸਕਦੇ ਹਾਂ ਨਾ? ਮੈਂ ਤਾਂ ਆਪਣਾ ਸਟੈਂਡ ਸਿੰਘ ਜੀ ਕੀਤਾ। ਅੱਛਾ, ਐਮਪੀ ਸਿੰਘ ਜੀ ਨੂੰ ਮੇਰਾ ਕੁਐਸਚਨ ਹੈ, ਮੇਰੀ ਬੇਨਤੀ ਐਮਪੀ ਸਿੰਘ ਜੀ ਨੂੰ, ਇੱਕ ਗੱਲ ਮੇਰੀ ਸਾਫ਼ ਔਰ ਸਪਸ਼ਟ ਦੱਸ ਦੇਣ ਕਿ 84 ਕਤਲੇਆਮ ਲਈ ਦੋਸ਼ੀ ਕਾਂਗਰਸ ਹੈ, ਹਰਿਮੰਦਰ ਸਾਹਿਬ ਤੇ ਅਟੈਕ ਕਰਨ ਲਈ ਦੋਸ਼ੀ ਕਾਂਗਰਸ ਹੈ। ਕੀ ਕਾਰਨ ਹੈ ਕਿ ਪੰਜਾਬ ਦੇ ਅੰਦਰ ਸਿੱਖ ਮੁੱਖ ਮੰਤਰੀ ਕਾਂਗਰਸ ਦੀ ਵਿਕਟ ਤੇ ਬਣਦਾ ਹੈ, ਸਿੱਖ MLA MP ਬਣਦੇ ਨੇ? ਮਤਲਬ ਪੰਜਾਬ ਦੇ ਅੰਦਰ ਸਿੱਖਾਂ ਨੇ 84 ਔਰ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ, 2020 ਨੂੰ ਨਿਕਾਲਤਾ ਹੈ ਔਰ ਉਹਨਾਂ ਨੇ ਕਾਂਗਰਸ ਨੂੰ ਮਾਫ ਕਰਤਾ ਹੈ। ਇਹਦਾ ਮਤਲਬ ਜਿਹੜੀ ਇਹ ਨਕਾਰਾਤਮਕ ਰਾਜਨੀਤੀ ਤੁਸੀਂ ਕਰਦੇ ਹੋ, ਇਹਦੀ ਪੰਜਾਬ ਦੇ ਸਿੱਖ ਸਮਾਜ ਨੇ ਰਿਜੈਕਟ ਕੀਤਾ ਹੋਇਆ। ਬਨੀ ਜੋਸ਼ੀ, ਇਹ ਸਵਾਲ ਤੁਹਾਡਾ ਹੈ ਜਾਂ ਮਿਸਟਰ ਪੰਨੂ ਦਾ? ਉਹੀ ਉਹਨਾਂ ਦਾ ਵੀ ਸੇਮ ਸਵਾਲ ਹੈ ਇਹ, ਮਿਸਟਰ ਪੰਨੂ ਦਾ ਵੀ। ਨਹੀਂ, ਮੈਂ ਇਹ ਕਹਿ ਰਿਹਾ ਕਿ ਪੰਜਾਬ ਦੇ ਅੰਦਰ ਕਾਂਗਰਸ ਜਿਹਨੂੰ 84 ਕਤਲਿਆਂ ਨੂੰ ਦੋਸ਼ੀ ਮੰਨਿਆ ਜਾਂਦਾ ਹੈ, ਉਹ ਪੰਜਾਬ ਚ ਸਿੱਖ ਬਹੁਲ ਸਟੇਟ ਚ ਸਰਕਾਰ ਬਣਾਉਂਦੀ ਹੈ, ਸਿੱਖ MLA ਬਣਦੇ ਨੇ, ਸਿੱਖ ਮਿਨਿਸਟਰ ਬਣਦੇ ਨੇ, ਸਿੱਖ ਮੁੱਖ ਮੰਤਰੀ ਬਣਦਾ ਹੈ। ਇਹਦਾ ਮਤਲਬ ਸਿੱਖ ਸਮਾਜ ਨੇ ਜੇ ਇਹ ਗੱਲ ਭੁਲਾ ਦਿੱਤੀ ਹੈ, ਤਾਂ ਮਤਲਬ ਸਿੱਖ ਸਮਾਜ ਜਿਹੜਾ ਹੈਗਾ ਉਹ ਖਾਲਿਸਤਾਨ ਨਾਲ ਨਹੀਂ ਖੜਿਆ, ਇਹ ਕੁਛ ਲੋਕ ਨੇ ਜਿਹੜੇ ਸਿਰਫ ਸ਼ੋਰ ਪਾਉਂਦੇ ਨੇ। ਚਲੋ ਠੀਕ ਠੀਕ ਹੈ ਠੀਕ ਹੈ। ਐਮ ਪੀ ਸਿੰਘ ਕੀ ਜਵਾਬ ਦੇਣਾ ਚਾਹੋਗੇ? ਫਟਾਫਟ ਦਿਓ ਪਲੀਜ਼, ਮੈਂ ਮੇਰੇ ਕੋਲ ਸਾਰ ਟੇਕ ਲੈਣਾ। ਦੋ ਧਿਆਨ ਦੇਣਾ ਚਾਹਨਾ ਕਿ ਵਨੀਤ ਤੋਸ਼ੀ ਜੀ ਰਾਜਨੀਤਿਕ ਲੜਾਈ ਇੱਥੇ ਕਰ ਰਹੇ ਨੇ ਵਿਰਕਾ ਸਾਹਿਬ ਨਾਲ ਜਾਂ ਕਾਂਗਰਸ ਨਾਲ ਜਾਂ ਮੇਰੇ ਨਾਲ ਗੱਲ ਕਰ ਰਹੇ ਨੇ ਖਾਲਿਸਤਾਨ ਦੀ। ਇੱਕ ਪਾਸੇ ਤਾਂ ਇਹ ਕਹਿ ਰਹੇ ਨੇ ਕਿ ਮਤਲਬ ਕਿ ਕਾਂਗਰਸ ਨੇ ਕਤਲੇਆਮ ਕੀਤਾ, ਮੈਂ ਵੀ ਇਹ ਗੱਲ ਕਹਿਣਾ ਕਿ ਕੀਤਾ, ਉਹ ਤਾਂ ਲੜਾਈ ਸਾਡੀ ਚੱਲ ਰਹੀ ਹੈ, ਕੋਈ ਬਿਆਨ ਨਹੀਂ ਆਇਆ ਕਾਂਗਰਸ ਦੇ ਹੱਕ ਚ, ਸਿੱਖਾਂ ਨੇ ਮਾਫ ਕਰਤਾ ਨਾ ਐਮਪੀ ਸਿੰਘ ਜੀ। ਮੈਂ ਮੇਰੀ ਗੱਲ ਸੁਣ ਲਓ ਜੀ, ਦੂਜੀ ਗੱਲ ਤੁਸੀਂ ਕਹਿ ਰਹੇ ਹੋ ਕਿ ਖਾਲਿਸਤਾਨੀ ਘੱਟ ਰਹੇ ਨੇ, ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਕਾਂਗਰਸ ਨੂੰ ਖਾਲਿਸਤਾਨੀ ਮੰਨਦੇ ਸੀ ਵੀ ਜਿਹੜਾ ਹੁਣ ਅਸੀਂ ਘੱਟ ਗਏ ਹਾਂ ਤੇ ਉਹ ਉਹਨਾਂ ਨੇ ਕਤਲੇਆਮ ਕਰਕੇ ਵੱਧ ਗਿਆ। ਵੋਟਾਂ ਤਾਂ ਪੈਂਦੀਆਂ ਨੇ ਭੁੱਕੀ ਨੂੰ, ਸ਼ਰਾਬ ਨੂੰ ਤੁਸੀਂ ਵੀ ਪਾ ਲੈਣੇ ਹੋ, ਕਾਂਗਰਸ ਵੀ ਪਾ ਲੈਂਦੀ ਆ। ਤੁਹਾਡੇ ਕੋਲ ਸੁੱਖਾ ਸੁਖਬੀਰ ਸਿੰਘ ਬੈਠਾ ਹੈ, ਬਹੁਤ ਵੱਡਾ ਢਿੱਡ ਹੈ ਉਹਦਾ, ਤੇ ਉਹ ਆਪਣਾ ਸ਼ਰਾਬ ਪਿਆਈ ਜਾਂਦਾ ਹੈ, ਉਧਰੋਂ ਕਾਂਗਰਸ ਪਿਆਈ ਜਾਂਦੀ ਹੈ, ਉਹਦੇ ਨਾਲ ਖਾਲਿਸਤਾਨ ਦਾ ਕੀ ਤੁਸੀਂ ਤੁਲਨਾ? ਤੁਸੀਂ ਅੱਜ ਦੀ ਡਿਬੇਟ ਦੇ ਉੱਪਰ ਰਹੋ, ਜਿਹੜੀ ਡਿਬੇਟ ਅੱਜ ਹੋਈ ਸੀ। ਤੁਹਾਡਾ ਇਹ ਕਹਿਣਾ ਹੈ ਪੰਜਾਬ ਦੇ ਅੰਦਰ ਜਿਹੜੇ ਬਹੁਤ ਸਾਰੇ ਸਿੱਖ ਹੈ ਤੁਹਾਡੀ ਸਰਕਾਰ ਸ਼ਰਾਬ ਤੇ ਵੋਟ ਪਾਉਂਦੇ ਨੇ, ਨੇ ਸਿੱਖਾਂ ਦੇ ਉੱਤੇ ਕੇਸ ਕੀਤੇ ਨੇ, ਸਾਰੇ 22 ਸੀਗੇ, ਉਦਾਂ ਅੱਜ ਜਿਹੜੀ ਸੂਚੀ ਜਾਰੀ ਕੀਤੀ ਹੈ 22 ਹੈ। ਆਪਾਂ ਹਰ ਚੀਜ਼ ਨੂੰ ਜਨਰਲਾਈਜ਼ ਨਾ ਕਰੀਏ ਪਲੀਜ਼।
ਆਪਾਂ ਹਰ ਚੀਜ਼ ਗੱਲ ਇਸ ਨਾਲ ਕਰੀਏ। ਰਾਜਕੁਮਾਰ ਵਿਰਕਾ ਇੱਕ ਮਿੰਟ ਪਲੀਜ਼, ਬਣੀ ਜੋਸ਼ੀ ਜੀ ਇੱਕ ਮਿੰਟ ਪਲੀਜ਼, ਆਪਾਂ ਪਲੀਜ਼ ਬਣੀ ਜੋਸ਼ੀ ਸਾਹਿਬ, ਆਪਾਂ ਬਣੀ ਜੋਸ਼ੀ ਸਾਹਿਬ ਆਪਾਂ ਸਿੱਖ ਹਿੰਦੂ ਵੋਟਰ ਵਾਲੀ ਗੱਲ ਜਾਣ ਬੁੱਝ ਕੇ ਲਿਆ ਰਹੇ ਹਾਂ ਇਸ ਡਿਬੇਟ ਵਿੱਚ, ਇਹ ਤੁਹਾਡਾ ਏਜੰਡਾ ਲੱਗਦਾ ਪਿਆ ਮੈਨੂੰ, ਇਦਾਂ ਨਾ ਕਰੋ ਪਲੀਜ਼। ਮੈਂ ਜਾਣ ਬੁੱਝ ਕੇ ਨਹੀਂ, ਤੁਸੀਂ ਲਿਆ ਰਹੇ ਹੋ ਨਾ ਸਰ, ਤੁਸੀਂ ਲਿਆ ਰਹੇ ਹੋ, ਤੁਸੀਂ ਬਦਲ ਦਿਓ ਇੱਕ ਸਿਆਸਤ ਦਾ, ਬਦਲ ਦਿਓ ਤੁਸੀਂ, ਤੁਸੀਂ ਸਿੱਖ ਹਿੰਦੂ ਵਾਲੀ ਸਿਆਸਤ ਕਿਉਂ ਕਰਦੇ ਪਏ ਹੋ? ਗੱਲ ਟੈਕਨੀਕਲ ਹੋ ਰਹੀ ਹੈ, ਗੱਲ ਟੈਕਨੀਕਲ ਹੋ ਰਹੀ ਹੈ, ਜਿਹੜਾ ਅਸੀਂ ਰਾਜ ਵਾਪਰੀ ਆ ਉਹਦੀ ਗੱਲ ਹੋ ਰਹੀ ਹੈ, ਤੁਸੀਂ ਉਹਦਾ ਜਵਾਬ ਦਿਓ ਤੇ ਲਓ ਮੇਰੇ ਤੋਂ। ਠੀਕ ਹੈ ਐਮਪੀ ਸਿੰਘ ਜੀ ਪਲੀਜ਼, ਅਵਨੀਸ਼ ਸਾਹਿਬ ਪਲੀਜ਼, ਰਾਜਕੁਮਾਰ ਵਿਰਕਾ ਸਾਹਿਬ, ਰਾਜਕੁਮਾਰ ਵਿਰਕਾ ਸਾਹਿਬ, ਸਰ ਮਿਸਟਰ ਪੰਨੂ ਨੇ ਕੈਪਟਨ ਅਮਰਿੰਦਰ ਨੂੰ ਵਾਰ ਵਾਰ ਚੈਲੰਜ ਕੀਤਾ, ਤੁਸੀਂ ਉਹ ਵੀਡੀਓ ਵੀ ਦੇਖੀਆਂ ਹੋਣਗੀਆਂ, ਹੁਣ ਫਿਰ ਉਹਨਾਂ ਦਾ ਚੈਲੰਜ ਆਇਆ, ਵਾਰ ਵਾਰ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਕਰ ਰਹੇ ਆ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਕਰ ਰਹੇ ਆ। ਮੇਰਾ ਸਵਾਲ ਹੈਗਾ ਸਰ, ਉਹ ਕਹਿੰਦੇ ਵੀ ਮੀਡੀਆ ਵੀ ਆ ਜਿਹੜਾ ਭਾਰਤ ਸਰਕਾਰ ਦੀ ਗੱਲ ਕਰਦਾ, ਸਿੱਖਾਂ ਦੀ ਗੱਲ ਨਹੀਂ ਕਰਦਾ, ਉਹ ਤਾਂ ਹਰ ਹਰ ਮਾਮਲੇ ਦੇ ਵਿੱਚ ਸਵਾਲ ਚੁੱਕ ਰਿਹਾ ਪੰਨੂ, ਤੁਹਾਡੇ ਤੁਹਾਡੇ ਕੋਲ ਸਰ ਉਹਦਾ ਕਾਊਂਟਰ ਕੀ ਹੈ? ਦੇਖੋ ਜੇ ਪੰਨੂ ਦੀ ਸਾਰੀਆਂ ਸਟੇਟਮੈਂਟਾਂ ਮੀਡੀਆ ਦਿਖਾ ਰਿਹਾ ਹੈ ਤੇ ਮੀਡੀਆ ਨੂੰ ਕਿਸ ਤਰ੍ਹਾਂ ਤੁਸੀਂ ਚੈਲੰਜ ਕਰ ਸਕਦੇ, ਮੀਡੀਆ ਨੂੰ ਕਿਸ ਤਰ੍ਹਾਂ ਗਲਤ ਕਰ ਸਕਦੇ ਹੋ ਤੁਸੀਂ ਗੱਲ ਕਿ ਮੀਡੀਆ ਕਿਸੇ ਦੇ ਕੰਟਰੋਲ 'ਚ ਹੈ? ਬਈ ਨੈਸ਼ਨਲ ਇੰਟਰਨੈਸ਼ਨਲ ਲੇਵਲ ਤੇ ਸਟੇਟ ਲੇਵਲ ਤੇ ਸਾਰੇ ਚੈਨਲ ਪੰਨੂ ਦੀਆਂ ਸਟੇਟਮੈਂਟਾਂ ਦਿਖਾ ਰਹੇ ਕਿ ਨਹੀਂ? ਇਹ ਗੱਲ ਕਹਿਣਾ ਕਿ ਮੀਡੀਆ ਜਿਹੜਾ ਹੈਗਾ ਉਹ ਕਿਸੇ ਦਾ ਬੰਦੂਆ ਮਜ਼ਦੂਰ ਹੈ, ਮੈਂ ਮੰਨਦਾ ਨਹੀਂ ਹੈ। ਹਾਂ, ਕੁਛ ਰਿਪੋਰਟਰ ਕੁਛ ਮੀਡੀਆ ਬਈ ਤੁਸੀਂ ਕਹੋ ਕਿਸੇ ਨਾ ਕਿਸੇ ਦੇ ਪੱਖ ਦੇ ਵਿੱਚ ਹੁੰਦਾ, ਕੋਈ ਨਾ ਕੋਈ ਉਹਦਾ ਮਾਲਕ ਪੋਲੀਟੀਕਲ ਲੋਕ ਹੁੰਦੇ ਹਨਾ, ਕੋਈ ਸਿਆਸੀ ਪਾਰਟੀਆਂ, ਬਹੁਤ ਸਾਰੇ ਚੈਨਲ ਦਾ ਮਾਲਕ ਸੁਖਬੀਰ ਬਾਦਲ ਖੁਦ ਆਪ ਆ, ਬਹੁਤ ਸਾਰੇ ਚੈਨਲਾਂ ਦੇ ਕੁਛ ਹੋਰ ਲੋਕ ਵੀ ਮਾਲਕ ਹੋਣਗੇ, ਲੇਕਿਨ ਇਹ ਸਾਰੇ ਹੀ ਉਹ ਦਿਖਾ ਰਹੇ ਹੈ। ਚਲੋ ਮੁੱਖ ਦੀ ਗੱਲ ਸਰ ਦੱਸੋ, ਵੇਰਕਾ ਸਾਹਿਬ ਉਹ ਤਾਂ ਚੈਲੰਜ ਕਰ ਰਿਹਾ, ਮੈਨੂੰ ਫੜ ਕੇ ਦਿਖਾਓ ਬਈ ਉਹਨੂੰ ਕੋਈ ਇੱਥੇ। ਬਈ ਗੱਲ ਸੁਣੋ, ਕਾਨੂੰਨ ਆਪਣਾ ਕੰਮ ਕਰੇਗਾ, ਅਭੀ ਤੋਂ ਰਾਤ ਬਾਕੀ ਹੈ, ਇਹਨੂੰ ਘਬਰਾਉਣ ਦੀ ਲੋੜ ਨਹੀਂ ਆ। ਲੇਕਿਨ ਕਾਨੂੰਨ, ਮੈਂ ਤੁਹਾਨੂੰ ਇਹ ਗੱਲ ਕਹੀ, ਅਸੀਂ ਕਿਸੇ ਵੀ ਜੇ ਦੋਸ਼ੇ ਬੰਦੇ ਤੇ ਕਾਰਵਾਈ ਦੇ ਹੱਕ 'ਚ ਨਹੀਂ, ਲੇਕਿਨ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਜਾਵੇ ਜਿਹੜਾ ਬੰਦਾ ਦੇਸ਼ 'ਚ ਹਥਿਆਰਾਂ ਦੀ ਗੱਲ ਕਰੇ, ਦੇਸ਼ ਨੂੰ ਤੋੜਨ ਦੀ ਗੱਲ ਕਰੇ, ਔਰ ਦੇਸ਼ ਦੇ ਅੰਦਰ ਫਿਰਕਾ ਪ੍ਰਸਤੀ ਪੈਦਾ ਕਰੇ। ਫਿਰਕਾ ਪ੍ਰਸਤੀ ਦਾ ਅਰਥ ਮੈਂ ਸਿੱਧੇ ਤੌਰ ਤੇ ਕਹਿ ਦਵਾਂ, ਬਈ ਇਹ ਜਿਹੜੇ ਲੋਕ ਇਹ ਜਾ ਕੇ ਬਾਹਰ ਦੀਆਂ ਤਾਕਤਾਂ ਦੇ ਨਾਲ ਮਿਲ ਕੇ ਹਿੰਦੁਸਤਾਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਸਮਝਣਾ ਕਿ ਭਾਰਤ ਦੇ ਅੰਦਰ ਭਰਾਵਾਂ ਵਾਂਗੂ ਤੇ ਕੋਈ ਗੱਲ ਬਹਿ ਕੇ ਕਰ ਲਓ ਕਿ ਭਾਈ ਆਹ ਸਾਡਾ ਘਰ ਆ, ਅਸੀਂ ਇਹਦੇ ਵਿੱਚ ਆਹ ਚਾਹੁੰਦੇ ਹਾਂ, ਇਹਦੇ ਵਿੱਚ ਆਹ ਤਬਦੀਲੀ ਚਾਹੁੰਦੇ ਹਾਂ, ਠੀਕ ਠੀਕ ਬਈ ਇੱਕ ਪਰਿਵਾਰਕ ਗੱਲ ਹੋ ਸਕਦੀ ਹੈ। ਲੇਕਿਨ ਇਹ ਕਹਿਣਾ ਕਿ ਤੁਸੀਂ ਪਾਕਿਸਤਾਨ ਦੇ ਏਜੰਟ ਬਣ ਕੇ ਗੱਲ ਕਰਨਾ ਚਾਹੁੰਦੇ ਹੋ, ਤੁਸੀਂ ਚਾਈਨਾ ਦੇ ਨਾਲ ਮਿਲ ਕੇ ਦੇਸ਼ ਦੇ ਉੱਪਰ ਹਮਲੇ ਕਰਾ ਕੇ ਤੇ ਹਮਲੇ ਕਰਨ ਨੂੰ ਜਾਇਜ਼ ਕਹਿ ਸਕਦੇ ਹੋ? ਦਹਿਸ਼ਤਗਰਦ ਕਰਾਰ ਦਿੱਤਾ ਸਰ, ਕਦੋਂ ਫੜ ਕੇ ਲਿਆ ਰਹੇ ਹੋ ਉਹਨੂੰ? ਮਨੀ ਜੋਸ਼ੀ ਜੀ, ਜੋਸ਼ੀ ਆਵਾਜ਼ ਆ ਰਹੀ ਹੈ ਮੇਰੀ? ਜੋਸ਼ੀ ਆਵਾਜ਼ ਆ ਰਹੀ ਹੈ ਮੇਰੀ? ਅਵਨੀ ਜੋਸ਼ੀ ਤੱਕ ਮੈਨੂੰ ਲੱਗਦਾ ਆਵਾਜ਼ ਨਹੀਂ ਪਹੁੰਚਦੀ ਪਈ, ਜਦੋਂ ਕੋਈ ਇੰਪੋਰਟੈਂਟ ਸਵਾਲ ਹੁੰਦਾ ਉਦੋਂ ਆਵਾਜ਼ ਸਾਡੀ ਨਹੀਂ ਪਹੁੰਚਦੀ ਗੀ, ਕੋਈ ਟੈਕਨੀਕਲ ਚੀਜ਼ਾਂ ਆ ਜਾਂਦੀਆਂ ਸਾਹਮਣੇ। ਅਵਨੀ ਜੋਸ਼ੀ ਜੀ, ਪ੍ਰੋਫੈਸਰ ਐਮ ਪੀ ਸਿੰਘ, ਕੋਈ ਤੁਹਾਨੂੰ ਟੈਕਨੀਕਲ ਚੀਜ਼ਾਂ ਲੱਗਦੀਆਂ ਕਿ ਜਿਹੜੇ ਲੋਕਾਂ ਨੂੰ ਦਹਿਸ਼ਤਗਰਦ ਕਰਾਰ ਦਿੱਤਾ ਗਿਆ ਉਹਨਾਂ ਨੂੰ ਕਦੇ ਫੜਿਆ ਜਾ ਸਕੇਗਾ? ਦੇਖੋ, ਮੈਂ ਤਾਂ ਇਹ ਗੱਲ ਕਹਿਣਾ ਕਿ ਇਸ ਦੇਸ਼ ਨੇ ਕਦੇ ਵੀ ਆਪਣੀ ਜਿਹੜੀ ਹੈ ਸਾਰਥਕਤਾ ਸਪਸ਼ਟ ਨਹੀਂ ਕੀਤੀ। ਪੰਨੂ ਨੂੰ ਰਿਪੋਰਟ ਕਰਾਇਆ ਜਾਂਦਾ ਜਾਂ ਨਹੀਂ ਕਰਾਇਆ ਜਾਂਦਾ, ਇਹ ਤਾਂ ਹੈ ਅਗਲੇ ਟਾਈਮ ਦੀ ਗੱਲ। ਮੇਰੀ ਤਾਂ ਗੱਲ ਸਿਰਫ ਇਹ ਹੈ ਕਿ ਉਹਨੂੰ ਅੱਜ ਦੀ ਡੇਟ 'ਚ ਰੈਫਰੈਂਡਮ ਕਰਕੇ ਅੱਤਵਾਦੀ ਕਹਿਣਾ ਸਰਕਾਰ ਦੀ ਵੱਡੀ ਗਲਤੀ ਹੈ, ਬਸ ਮੇਰਾ। ਚਲੋ, ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਐਮ ਪੀ ਸਿੰਘ ਤੁਹਾਡਾ, ਮਨੀ ਜੋਸ਼ੀ ਤੁਹਾਡਾ ਵੀ ਬਹੁਤ ਧੰਨਵਾਦ, ਤੁਹਾਡੇ ਕੋਲ ਮੈਂ ਆਖਰੀ ਸਵਾਲ ਦੇ ਕਈ ਹੋਰ ਸਵਾਲ ਦੇ ਜਵਾਬ ਹੀ ਨਹੀਂ ਲੈ ਸਕਿਆ, ਤੁਹਾਡਾ ਵੀ ਧੰਨਵਾਦ। ਰਾਜਕੁਮਾਰ ਵੇਰਕਾ, ਤੁਹਾਡਾ ਵੀ ਧੰਨਵਾਦ। ਸਿਆਸਤ ਦੀ ਖੁਸ਼ੀ, ਸਿਆਸਤ ਦੀ ਚੁੱਪੀ ਅਤੇ ਵਿਰੋਧ ਸਭ ਕੁਝ ਤੁਹਾਡੇ ਸਾਹਮਣੇ ਹੈ। ਸ਼੍ਰੋਮਣੀ ਅਕਾਲੀ ਦਲ ਦੀ ਕੀ ਸਟੇਟਮੈਂਟ ਹੋਵੇਗੀ, ਉਸ 'ਤੇ ਵੀ ਸਾਡੀ ਨਜ਼ਰ ਰਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਅਤੇ ਕਾਰਜਕਾਰੀ ਜਥੇਦਾਰ ਉਹਨਾਂ ਵੱਲੋਂ ਕੀ ਸਟੇਟਮੈਂਟ ਆਉਂਦੀ ਹੈ, ਐਸ ਜੀ ਪੀ ਸੀ ਵੱਲੋਂ ਕੀ ਆਉਂਦੀ ਹੈ, ਹੋਰ ਸਿੱਖ ਜਥੇਬੰਦੀਆਂ ਕੀ ਸਟੇਟਮੈਂਟ ਇਹਨਾਂ 'ਤੇ ਦਿੰਦੀਆਂ ਹੈਗੀਆਂ, ਪਰ ਇਸ ਸਭ ਦੇ ਵਿਚਾਲੇ ਸਵਾਲ ਹੈਗਾ ਉਸ ਇਨਸਾਫ ਦਾ ਜਿਹੜਾ ਅਸਲ ਵਿੱਚ ਮੁੱਦਾ ਹੈਗਾ ਕਿ 1984
ਜਿਹੜਾ ਕਤਲੇਆਮ ਹੋਇਆ ਸੀਗਾ, ਹੋਰ ਜਿਹੜੀਆਂ ਵਧੀਕੀਆਂ ਹੋਈਆਂ ਸੀ ਕੌਮ ਦੇ ਨਾਲ, ਉਹਦਾ ਇਨਸਾਫ ਕਦੋਂ ਮਿਲੇਗਾ? ਉਸ ਸਵਾਲ ਦਾ ਜਵਾਬ ਕਿਹੜੀ ਸਰਕਾਰ ਦੇਵੇਗੀ? ਜੇ ਇਹਨਾਂ ਨੂੰ ਦਹਿਸ਼ਤਗਰਦ ਐਲਾਨਿਆ ਗਿਆ ਹੈਗਾ, ਇਹਨਾਂ 'ਤੇ ਕਾਰਵਾਈ ਕੀ ਹੋਵੇਗੀ? ਕਾਨੂੰਨ ਦੇ ਤਹਿਤ ਕਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਅੱਗੇ ਵਧਣਗੀਆਂ, ਉਹਨਾਂ 'ਤੇ ਸਾਡੀ ਨਜ਼ਰ ਹੋਵੇਗੀ। ਪਰ ਜੇ 36 ਸਾਲ ਦੇ ਇੰਤਜ਼ਾਰ ਤੋਂ ਬਾਅਦ ਵੀ ਜਿਹੜੇ ਮੁੱਦਿਆਂ ਕਰਕੇ ਸਾਰੀ ਸਿਆਸਤ ਹੋ ਰਹੀ ਹੈ, ਜੋ ਤਿੱਕਰ ਸਿਆਸਤ ਉਹਦਾ ਜਵਾਬ ਨਹੀਂ ਦਿੰਦੀ ਕਿ ਉਹ ਤਿੱਕਰ ਸਮਝ ਨਹੀਂ ਆਊਗਾ ਕਿ ਸਿਆਸਤ ਤੁਹਾਨੂੰ ਸਾਨੂੰ ਕੀ ਦੱਸਣਾ ਚਾਹੁੰਦੀ ਹੈ ਅਤੇ ਕਿਹੋ ਜਿਹੀ ਡਿਬੇਟ ਛੇੜਨਾ ਚਾਹੁੰਦੀ ਹੈ। ਬਹੁਤ ਧੰਨਵਾਦ।